करवाई जा रही लेक्चर लड़ी का अज तीसरा व्याख्यान है। गुरु नानक साहब के 552वें गुरपुरब नूं देखदे हुए यूनिवर्सिटी दे वल्लों ये 7 रोजा लैक्चर लड़ी करवाई जा रही है, जिस विच पहला 2 लैक्चर हो चुके ने, जिस दे विच पहले लैक्चर दे विच डॉक्टर जसवंत सिंह जफर जी, दूसरे लैक्चर दे विच डॉक्टर अमरजीत सिंह गरेवाल जी ने बहुत ही अपने शब्द वधिया शब्दां दे नाल गुरु नानक साहब दीआं सिख्यावां ते उन्हां दी प्रसंगिकता बारे सानूं दस्सिया। प्रसंगिकता दी गल ये नहीं कह सकते भी प्रसंगिकता है जां नहीं, इसका तो कोई क्वेश्चन ही नहीं बनता, तो प्रसंगिकता तो उन्हां दी रहूगी। पर नाल ही उन्होंने सानू एक नवे नवे मतलब पक्षां दे उत्ते बहुत ही जानकारी भरपूर जिहड़े लैक्चर दिते ने। अज दे लैक्चर दे विच डॉक्टर धर्मजीत सिंह जी परमार वाइस चांसलर बाबा भाग सिंह यूनिवर्सिटी जलंधर तो अपने विचार जो साडे नाल सांझे करनगे, और गुरु नानक देव जी दे गुरपुरब दे उपर साढ़े बहुत ही सत्कारयोग वाइस चांसलर डॉक्टर करमजीत सिंह जी की सहयोग अगवाई दे सदका सानू गुरपुरब नू बड़े ही वधिया ढंग नाल मनाउण दा मौका मिलिया है। अते बाणी दा जो मतलब वाक है, जब लग दुनिया रहीए नानक किछ सुनिए किछ कहीए, मतलब किछ सुनिए असी ओ जिहड़ी सुन दी प्रथा है भी सुनना पहला है ते कहना बाद विच है, इस तरीके दे नाल इस नू ध्यान विच रखदे हुए असी बहुत ही माहिर जिहड़े मतलब विचारक ने उन्हां नू साडी इस लैक्चर लड़ी दे विच सानू विद्यार्थियों नू फैकल्टी मैंबर्स नू ते साडे नाल जुड़े हुए होर बहुत ही वधिया स्रोतियां नू साडे नाल इंटरैक्ट करन दे लई असी बुलाया है। हुण मैं डॉक्टर गुरदीप सिंह बत्रा जी नू आरंभिक शब्द बोलन दे लई आमंत्रित करदी हाँ। डॉक्टर गुरदीप सिंह बत्रा जी सारिआं नू सति श्री अकाल। मानजोग डॉक्टर करमजीत सिंह वाइस चांसलर जगत गुरु नानक देव पंजाब स्टेट ओपन यूनिवर्सिटी, मानजोग डॉक्टर तरनजीत सिंह वाइस चांसलर सर बाबा भाग सिंह यूनिवर्सिटी जलंधर, डीन अकैडमिक मामले डॉक्टर नीता गिल, रजिस्ट्रार डॉक्टर धर्म सिंह संधु, डॉक्टर लखविंदर सिंह बेदी, डॉक्टर सतिंदर पाल जी, श्री कुलजीत चंद गुप्ता जी, डॉक्टर सुखपाल कौर, सर चरणजीत सिंह, फैकल्टी मैंबर, स्टाफ मैंबरस, लर्निंग स्पोर्ट सेंटरस तो जुड़े हुए मैंबर साहबान, वक् वक् कॉलेजों के प्रिंसीपल, फैकल्टी मैंबर, स्टाफ अते सर स्कॉलरस अते उन्हां दे सब दे परिवारक मैंबर जो कि साडे नाल ऑनलाइन प्रोग्राम भी जुड़े हैं। मैं आप सब नूं साहिब श्री गुरु नानक देव जी के प्रकाश पुरब के मौके पर लख लख बधाई देता हाँ अते आप सब का स्वागत करदा हाँ। यह प्रोग्राम वाइस चांसलर डॉक्टर करमजीत सिंह जी की रहनुमाई हेठ करवाया जा रहा है, उन्होंने ही उदमा सदका इस प्रोग्राम का तीजा दिन है। अज साडे मुख वक्ता सरदार धर्मजीत सिंह जी जो कि नोटेड सिख स्कॉलर हैं एंड अकैडमीशियन पार एक्सलेंस, मैं आप जी का बहुत बहुत स्वागत करता हाँ अते इस प्रोग्राम विच शामिल होने लिए आप जी का धन्यवाद भी करता हाँ। भाई गुरदास जी ने अपनी कविता गुरु नानक सूरज चढ़िया विच गुरु साहब की हस्ती अते उन्हां दे प्रतापां का बड़ा श्रद्धामई उलेख करके हर किसी अपने वाल आकर्षित करके रख दिता। सतगुरु नानक प्रगटिया मिट्टी तुंजक जानण हुआ, जो कर सूरज निकलिया तारे छुपे अंधेर पलोआ, सिंह बुके मिर्गा वली पन्नी जाए न तीर्थ रोआ, जिथे बाबा पैर तरे पूजा आसन थापन सोआ, घर घर अंदर धर्मसाल होवे कीर्तन सदा विसोआ, बाबे तारे चार चक नोखण पृथ्वी सच्चा टोआ, गुरमुख कल विच प्रगट हुआ। गुरु साहब वालों उचारे सतनाम वाहिगुरु के प्रताप नाल सारे उगुणा बुराइयां ते पापा दा नाश हो गया। ये बाबे दी हस्ती दा एक अलौकिक जलाओ सी, गुरु नानक अते उन्हां दे श्रद्धालुआं दी चाल ही निराली सी, न्यारी सी अते प्रसन्न सा जनक सी। ते गुरु नानक साहब ने जिहड़ा सानू मार्ग दस्या है वह है प्यार दा मार्ग, प्रेम दा मार्ग, नाम दा मार्ग, परमात्मा दा सुचा नाम है, जो कुछ भी दिसदा है ते नहीं भी दिस रहा है अते उसका आधार है। गुरु नानक साहब की जदों सिद्धां दे नाल गोष्ठी हुई ते वार्तालाप होया
उन्होंने चेचे तौर से पूछा कि मनुख बंधना विच किवें पै गया। गुरु साहब ने उत्तर दिता कि माया के प्रभाव कारण यह दुनियावी बंधना विच बुरी तरह जकड़िया होया है। सिद्धा ने अगे गोष्ठी विच यही पूछा कि बंधना तो किवें छुटकारा संभव है। तो गुरु साहब ने बड़ा सरल ते संखेप उत्तर दिता कि नाम की बरकत द्वारा ही यह छुटकारा संभव है। इस तो स्पष्ट होता है कि नाम एक अति विशेष शक्ति है, मनुखी कल्याण का प्रभावी नुस्खा है। गुरु साहब का जीवन फलसफा, उन्होंने गुरबाणी, उन्होंने उपदेश रही दुनिया तक साढ़े लिए एक चानण मुनारा हैं। असी अपना जन्म गुरु साहब के जे पाए कूने ते चल के सफल कर सकते हाँ। एक बार फिर मैं आप सब का स्वागत करता हाँ। मैडम सुखपाल कौर बेनती करता कि अगले प्रोग्राम में हो अगे बधाओ। थैंक यू। धन्यवाद सर। हुण मैं डीन अकैडमिक डॉक्टर अनीता गिल जी नूं बेनती करांगी कि वह अपने उद्घाटनी शब्द है जो साडे नाल सांझे कर। डॉक्टर अनीता गिल मैम प्लीज अनम्यूट। माफी चाहनी हाँ, मैं अनम्यूट नहीं किया अपने आप। सुभाग्य दिन की बहुत ही प्यार भरी सत श्री अकाल सारियां। साडे मानयोग वाइस चांसलर साहब डॉक्टर करमजीत सिंह जिन्हां दी सरपरस्ती हेठ ये सत रोजा विख्यान हो रहा है, गुरु नानक देव जी दे पावन जन्म दिहाड़े नूं समर्पित है। इस विख्यान लड़ी दी दा अज तीजा दिन है। इन्हां सत्तां दिनां विच इस लड़ी विच उग्गे विद्वान, चिंतक, खोजकार अते होर लोग भी साडे नाल जुड़े हन, जिहड़े कि अपने विख्यावां दे रहे हन, इंटरप्रिटेशन दे रहे हन गुरु नानक देव जी दीआं सिख्यावां दी। असी दो दिन उन्हां नूं सुनिया है, बहुत अच्छी बहुत नवी इंटरप्रिटेशन सानूं पता लगी है। अज साडे विचकार योग बहुत ही मानयोग साडे मुख वक्ता डॉक्टर धर्मजीत सिंह साडे नाल जुड़े हुए हन। इन्हां दे विचारां नूं असी सुनना है, उगे विद्वान हन ए। जदों असी गुरु नानक साहब दी सिख्यावां बारे गल करदे हाँ ते मैनूं लग्या कि क्योंकि मैं अर्थ शास्त्री या समाज शास्त्री कह लो हाँ, मैनूं बहुता इहदे बारे नहीं पता, सो क्यों ना कुछ पढ़िया जावे, कुछ समझिया जावे। ते जदों मैं ये शुरू किया तो मैं देखा कि गुरु साहब दीयां सिख्यावां किसी एक समा काल तक सीमित नहीं हैं, ना ही किसी एक धर्म विशेष से सीमित है या फिर किसी एक विषय नाल संबंधित हैं या प्रसंगकता उन्हां दी है। जदों मैं धर्म के पक्ष तो पढ़िया तो मैं देखा गुरु साहब ने सानू सिख्या दिती है कि असी किवें अचीव कर सकते हैं टू बी वन विद द डिवाइन। उन्होंने एक ओंकार की सिख्या सानू दिती, गॉड इज वन, ते ओदे नाल असी किवें एकमिक हो सकते हैं, किव सचियारा होए। गुरु साहब ने इहदा हल भी सानू दिता है, हुक्म रजाई चलना नानक लिखिया नाल, कि जिहड़ा साडा सिरजनहार है, परम पिता है, असी ओदे हुक्म नूं मनना है। हुक्म नूं मनना है विद जॉयफुल एक्सेप्टेंस। असी खुश होके ओदा हुक्म जिहड़ी उहने क्रिएशन कीती है, जिहड़ा उहने फ्रेमवर्क इह सारी कायनात बनाई है, इहदे विच रह के असी ओदे हुक्मां नूं मनना है। जिहड़ा भरमां दी पर्दा साडे उत्ते पिया होया है उस नूं असी दूर एवें ही कर सकते हैं। ते गुरु नानक साहब ने कहा कि जेड़ा ए असी डिवाइन नाल एक होना है, यूनाइट होना है, ए जंगलां विच जाके तप तपस्या करके असी नहीं पा सकते। ओना ने बहुत ही वधिया तरीके नाल दस्या है अते आप ए कर दिखाया है कि किवें तुसी अपने दुनियावी फंक्शंस नू करते हुए सुखी गृहस्थ जीवन जिउंदे हुए भी ए प्राप्त कर सकते हो। जदों मैं समाज शास्त्री या अर्थशास्त्री दे रूप विच गुरु साहब दी सिख्यावां नूं देखिया ते मैं देखिया कि उन्हां दी सिख्यावां विच तां ओह सारा कुछ है जिहड़ा कि असी
अर्थ शास्त्र विच पढ़ाते हैं, किरत करो, वंड छको, वर्क डिस्ट्रीब्यूट एंड डिस्ट्रीब्यूट इक्वली, इक्वालिटी अटेन करन दी जड़ी असी गल करते हाँ। अजकल असी बहुत ज्यादा इस गल नू लेके चिंतित हैं कि इनइक्वालिटी समाज विच बहुत है, सोशल इनइक्वालिटी, इकोनॉमिक इनइक्वालिटी। ए गुरु साहब ने अपनी सिख्यावां विच दस्या है कि इन्हां नू असी इस इनइक्वालिटी नू किवें दूर कर सकते हैं, किरत करके अते वंड छके, डिस्ट्रीब्यूट इक्वली, वर्क एंड डिस्ट्रीब्यूट वॉट यू हैव अर्नड बाय वर्किंग ऑनेस्टली। समाज शास्त्री दे नजरों देखिए, समाज विच जिहड़ी कुरीतियां हन उह किन्ने ही पुराने समय तो चलिया आ रही हैं। एक्सप्लॉयटेशन, शोषण जिहड़ा लोगों का होंदा है, खास तौर पर नारी शोषण की जिहड़ी गल है, गुरु साहब ने बहुत वधिया तरीके नाल उहनूं दूर करन दी कोशिश कीती है। सो क्यों मंदा आखिए जिन जम्मे राजान, असी उस नारी नूं, उन्हां नारियां नूं क्यों मंदा आखदे हैं, क्यों उन्हां दा शोषण करदे हन, जिन्हां दी कुख तो पूरी इंसानियत राजे भी जन्म लैंदे हन। इहदे नाल ही बाकी जाति प्रथा नूं, ना मैं हिंदू ना मैं मुसलमान, उन्होंने ललकारिया है, दूर करन दी कोशिश कीती है। ए सारा कुछ गुरु नानक साहब दी सिख्यावां विच है। ए ही सब कुछ नहीं, उन्होंने किरत दे नाल नाल कुदरत बारे भी सानू बहुत कुछ सिखाया है। अज असी सारे एनवायरमेंटलिस्ट, खास तौर ते एनवायरमेंट डिग्रेडेशन जिहड़ी होई है उस बारे चिंतित हन। ग्लासगो विच क्लाइमेट पैक्ट हो रहा है, इस तो पहला भी असी सस्टेनेबल डिवेलपमेंट गोल्स विच एनवायरमेंट नू महत्ता दे रहे हैं। गुरु साहब ने तो उदो ही कहता सी, जेकर असी कुदरत दा सम्मान नहीं करांगे ते असी अपने आप नू ही बर्बाद करांगे। ते कुदरत दा सम्मान किवें हो सकदा है, जेकर असी कुदरत नू अपने माता पिता वर्गा ही सम्मान दईए। पवन गुरु, पानी पिता, धरत माता महत, असी गुरु पिता माता जेकर कुदरत नू मन के उस दा सम्मान करांगे तां ही असी कुदरत नू बचा पावांगे, ते जे कुदरत बचेगी ते साडी अपनी होंद भी बची रहेगी। साडी जगत गुरु नानक देव पंजाब स्टेट ओपन यूनिवर्सिटी ओपन एंड डिस्टेंस लर्निंग दे लई स्थापित होई है। इहदे विच हर वार मैनू गुरु नानक साहब दी जिहड़ी उदासियां हन उन्हां दा चेता आंदा हन। गुरु साहब ने बहुत देशां विच लगभग मेरा ख्याल 30,000 किलोमीटर तक ट्रैवल किया। ट्रैवल यात्रावां दौरान उन्होंने प्रश्न अगे रखे, प्रश्नां दे हल लभे, संवाद नूं उन्होंने प्रोत्साहित किया। की प्रश्न हैं समाज विच, उन्हां दा हल किवें लभ्या जा सकता है। असी जिहड़ा डिस्टेंस एजुकेशन दूरवर्ती सिक्ख्या की गल करते हैं, फर्क सिर्फ इन्ना है, गुरु साहब आप लोगों को गए, ज्ञान का पसार किया, असी भी बच्चों को जाके ज्ञान का पसार करते हैं, बजाय कि बच्चे साढ़े को आके कर। सो गुरु साहब दियां सिक्ख्यावां मैं देखती हाँ कि असी जेड़े मर्जी पक्ष तो, जेड़े मर्जी विषय, जेड़े मर्जी धर्म तो देख लईए, गुरु साहब दियां सिक्ख्यावां दी प्रसंगिकता, उन्हां दी सार्थकता हमेशा ही रही है अते रहेगी। ए सानू सिखन दी लोड़ है कि असी उन्हां नू अपनाउना है या नहीं अपनाउना। जदों जदों असी इन्हां नू नहीं अपनाया है, असी देखिया है कि असी अपने आप नू ही निगार वल लेके जा रहे हैं। मैनू बहुत खुशी है, ये जिहड़ा 7 रोज़ा लड़ी असी शुरू कीती है विख्याना दी, गुरु साहब दी सिख्यावां नू लेके, इहदे विच जिहड़े विद्वान साडे नाल जुड़दे हन, मैं घटो घट बहुत कुछ सिखिया है, गुरु साहब दी बारे बहुत कुछ जानिया है। असी सारे भी ये ध्यान नाल सुन के जे उन्हां नू हाले भी अपनाउन दी
ਦਾ ਉਪਰਾਲਾ ਕਰੀਏ, ਮੇਰਾ ਖਿਆਲ ਹੈ ਕਿ ਅਸੀਂ ਇਸ ਸੰਸਾਰ ਨੂੰ ਬਹੁਤ ਹੀ ਵਧੀਆ ਸਮਾਜ ਬਣਾ ਸਕਾਂਗੇ। ਇਸ ਸੰਦਰਭ ਵਿੱਚ ਵੀ ਨਿੱਘਾ ਸਵਾਗਤ ਕਰਦੀ ਹਾਂ, ਜੀ ਆਇਆਂ ਨੂੰ ਆਖਦੀ ਹਾਂ ਡਾਕਟਰ ਧਰਮਜੀਤ ਸਿੰਘ ਜੀ ਦਾ, ਜਿਹੜੇ ਸਾਡੇ ਅੱਜ ਦੇ ਮੁੱਖ ਵਕਤਾ ਹਨ। ਇਹਨਾਂ ਦੇ ਗੁਰੂ ਨਾਨਕ ਸਾਹਿਬ ਦੀ ਸਿੱਖਿਆਵਾਂ ਬਾਰੇ ਕੀ ਵਿਚਾਰ ਹਨ, ਕਿਵੇਂ ਇੰਟਰਪ੍ਰੀਟੇਸ਼ਨ ਹੁੰਦੀ ਹੈ? ਮੈਨੂੰ ਪੂਰਨ ਵਿਸ਼ਵਾਸ ਹੈ ਅੱਜ ਅਸੀਂ ਉਹਨਾਂ ਸਿੱਖਿਆਵਾਂ ਨੂੰ ਇੱਕ ਨਵੇਂ ਨਜ਼ਰੀਏ ਤੋਂ ਵੀ ਦੇਖ ਪਾਵਾਂਗੇ। ਡਾਕਟਰ ਧਰਮਜੀਤ ਸਿੰਘ ਜੀ, ਤੁਹਾਡਾ ਸਵਾਗਤ ਹੈ। ਅਸੀਂ ਸਾਰੇ ਤੁਹਾਨੂੰ ਸੁਣਨ ਲਈ ਬਹੁਤ ਹੀ ਬੇਸਬਰੀ ਨਾਲ ਉਡੀਕ ਕਰ ਰਹੇ ਹਾਂ। ਧੰਨਵਾਦ। ਧੰਨਵਾਦ ਮੈਮ, ਬਹੁਤ ਹੀ ਵਧੀਆ ਤਰੀਕੇ ਦੇ ਨਾਲ ਮੈਮ ਨੇ ਤੇ ਬਤਰਾ ਸਰ ਨੇ ਐਕਸਪਲੇਨ ਕੀਤਾ ਵੀ ਕਿਵੇਂ ਬਾਬਾ ਨਾਨਕ ਕਿਸੇ ਇੱਕ ਵਰਗ ਜਾਂ ਇੱਕ ਜਾਤੀ ਤੱਕ ਜਾਂ ਇੱਕ ਧਰਮ ਦੀ ਇੱਕ ਸੰਸਥਾ ਤੱਕ ਸੀਮਤ ਨਾ ਹੋ ਕੇ, ਬਲਕਿ ਜਗਤ ਗੁਰੂ ਹੈ, ਜਿਵੇਂ ਕਿ ਯੂਨੀਵਰਸਿਟੀ ਦਾ ਨਾਂ ਵੀ ਜਗਤ ਗੁਰੂ ਨਾਨਕ ਦੇ ਨਾਂ ਅਸੀਂ ਸੰਬੋਧਨ ਕਰਦੇ ਹਾਂ, ਤਾਂ ਉਹ ਇੱਕ ਬਾਬਾ ਨਾਨਕ ਇੱਕ ਜਗਤ ਗੁਰੂ ਹੈ ਜਿਹਨੇ ਸਾਨੂੰ ਜ਼ਿੰਦਗੀ ਦੀ ਹਰ ਇੱਕ ਸਮੱਸਿਆ, ਚਾਹੇ ਉਹ ਕੋਈ ਇਨਵਾਇਰਮੈਂਟਲ ਆ, ਪੋਲੀਟੀਕਲ ਆ, ਇਕਨੋਮਿਕਸ ਦੇ ਨਾਲ ਰਿਲੇਟਡ ਆ, ਹਰ ਤਰ੍ਹਾਂ ਦੀ ਜਿਹੜੀ ਸਮੱਸਿਆ ਹੈਗੀ ਸਾਨੂੰ ਉਹਨਾਂ ਦੀ ਬਾਣੀ ਦੇ ਵਿੱਚੋਂ ਸਾਨੂੰ ਸੇਧ ਮਿਲਦੀ ਆ। ਤੇ ਅੱਜ ਜੋ ਇਸ ਬਾਬੇ ਨਾਨਕ ਦੀ ਬਾਣੀ ਦੇ ਵਿੱਚ ਆਪਣੇ ਨਵੇਂ ਇੱਕ ਪੱਖ ਤੋਂ ਸਾਨੂੰ ਆਪਣੇ ਵਿਚਾਰ ਦੱਸਣ ਜਾ ਰਹੇ ਨੇ ਡਾਕਟਰ ਧਰਮਜੀਤ ਸਿੰਘ ਜੀ, ਵਾਈਸ ਚਾਂਸਲਰ ਸੰਤ ਬਾਬਾ ਭਾਗ ਸਿੰਘ ਯੂਨੀਵਰਸਿਟੀ ਜਲੰਧਰ ਤੋਂ। VC ਸਰ ਨੇ ਮਤਲਬ ਪਹਿਲਾਂ ਬਹੁਤ ਕਾਲਜਸ ਦੇ ਵਿੱਚ ਵੀ ਕੰਮ ਕੀਤਾ, ਹੁਣ ਪ੍ਰੈਜੈਂਟਲੀ ਉਹ ਜਲੰਧਰ ਵਿੱਚ ਐਜ਼ ਅ ਵਾਈਸ ਚਾਂਸਲਰ ਆਪਣੀ ਭੂਮਿਕਾ ਨਿਭਾ ਰਹੇ ਨੇ। ਜਿਵੇਂ ਕਿ ਮਤਲਬ ਮੈਂ ਇਹਨਾਂ ਦੇ ਬਾਰੇ ਪੜ੍ਹਿਆ ਵੀ ਇਹ ਵਿੱਦਿਆ ਦੇ ਨਾਲ ਮਤਲਬ ਇੰਨੇ ਜ਼ਿਆਦਾ ਅਟੈਚ ਨੇ, ਪ੍ਰੈਕਟੀਕਲੀ ਉਸ ਚੀਜ਼ ਨੂੰ ਇੰਪਲੀਮੈਂਟ ਕਰਨ ਦੀ ਕੋਸ਼ਿਸ਼ ਕਰਦੇ ਨੇ। ਇਸ ਤਰ੍ਹਾਂ ਦੀਆਂ ਐਡਮਿਨਿਸਟ੍ਰੇਟਿਵ ਰਿਸਪੋਂਸੀਬਲ ਅਹੁਦਿਆਂ ਦੇ ਉੱਤੇ ਰਹਿੰਦੇ ਹੋਏ ਵੀ ਉਹਨਾਂ ਨੇ ਬੱਚਿਆਂ ਦੇ ਨਾਲ ਕਲਾਸਾਂ ਦੇ ਥਰੂ ਇੰਟਰੈਕਸ਼ਨ ਕਰਦੇ ਨੇ, ਜਿਨ੍ਹਾਂ ਦਾ ਹੁਣ ਤੱਕ ਬਹੁਤ ਹੀ ਰਿਸਰਚ ਵਰਕ ਹੈ ਜਿਹੜਾ ਪਬਲਿਸ਼ ਹੋ ਚੁੱਕਿਆ, ਜਿਹਦੇ ਵਿੱਚੋਂ ਕੁਛ ਬੁੱਕਸ ਨੇ ਇਹਨਾਂ ਦੀਆਂ ਤੇ ਰਿਸਰਚ ਪੇਪਰਸ ਨੇ ਜਿਹੜੇ ਇੰਟਰਨੈਸ਼ਨਲੀ ਆਪਾਂ ਕਹਿ ਸਕਦੇ ਹਾਂ ਸਾਈਟ ਹੋਏ ਨੇ। ਬਹੁਤ ਹੀ ਇਹਨਾਂ ਦਾ ਕੰਟਰੀਬਿਊਸ਼ਨ ਆ ਸਰ, ਤੇ ਵਿਸ਼ੇ ਵਜੋਂ ਇੱਕ ਹਿਸਟੋਰੀਅਨ ਹੈ, ਤੇ ਅੱਜ ਮੈਨੂੰ ਲੱਗਦਾ ਵੀ ਹਿਸਟਰੀ ਦੇ ਪੁਆਇੰਟ ਆਫ ਵਿਊ ਤੋਂ ਤੇ ਇੱਕ ਗੁਰੂ ਦੀ ਬਾਣੀ ਦੇ ਪੁਆਇੰਟ ਆਫ ਵਿਊ ਤੱਕ ਸਾਨੂੰ ਬਹੁਤ ਹੀ ਨਵੀਂ ਜਿਹੜੀ ਚੀਜ਼ ਆ ਉਹ ਸਿੱਖਣ ਨੂੰ ਮਿਲੇਗੀ, ਤੇ ਨਵੀਆਂ ਚੀਜ਼ਾਂ ਸਰ ਐਕਸਪਲੋਰ ਕਰਨਗੇ ਜਿਹੜੀਆਂ ਸ਼ਾਇਦ ਅਸੀਂ ਉਸ ਪੱਖ ਤੱਕ ਨਹੀਂ ਸੋਚੀਆਂ। ਮੈਂ ਹੁਣ ਬਹੁਤ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਡਾਕਟਰ ਧਰਮਜੀਤ ਸਿੰਘ ਜੀ ਨੂੰ ਬੇਨਤੀ ਕਰਾਂਗੀ ਕਿ ਉਹ ਆਪਣੇ ਵਿਚਾਰ ਸਾਡੇ ਵਿਦਿਆਰਥੀਆਂ, ਫੈਕਲਟੀ ਮੈਂਬਰਸ ਤੇ ਬਾਕੀ ਸਰੋਤਿਆਂ ਦੇ ਨਾਲ ਸਾਂਝੇ ਕਰਨ। ਡਾਕਟਰ ਧਰਮਜੀਤ ਸਿੰਘ ਜੀ। ਥੈਂਕ ਯੂ ਮੈਡਮ ਜੀ। ਮਾਈ ਸਾਊਂਡ ਇਜ਼, ਵਾਇਸ ਇਜ਼ ਆਡੀਬਲ? ਹਾਂਜੀ ਹਾਂਜੀ ਸਰ, ਹਾਂਜੀ। ਥੈਂਕ ਯੂ ਮੈਡਮ, ਥੈਂਕ ਯੂ। ਬਹੁਤ ਹੀ ਸਤਿਕਾਰਯੋਗ ਡਾਕਟਰ ਕਰਮਜੀਤ ਸਿੰਘ ਜੀ, ਵਰਦੀ ਵਾਈਸ ਚਾਂਸਲਰ ਆਫ ਦਾ ਯੂਨੀਵਰਸਿਟੀ, ਡਾਕਟਰ ਸੁਖਪਾਲ ਕੌਰ ਜੀ, ਡੀਨ ਅਕੈਡੈਮਿਕ ਡਾਕਟਰ ਨੀਤਾ ਗਿੱਲ ਜੀ, ਓਨਰੇਬਲ ਬਤਰਾ ਜੀ, ਜਗਤ ਗੁਰੂ ਨਾਨਕ ਦੇਵ, ਪੰਜਾਬ ਸਟੇਟ ਓਪਨ ਯੂਨੀਵਰਸਿਟੀ ਦੇ ਹੋਰ ਅਧਿਕਾਰੀ ਸਾਹਿਬਾਨ ਤੇ ਪਾਰਟੀਸਪੈਂਟਸ, ਡਾਕਟਰ ਅਮਰਜੀਤ ਸਿੰਘ ਜੀ, ਤੁਸੀਂ ਮੈਨੂੰ ਮੌਕਾ ਦਿੱਤਾ ਅੱਜ ਇੱਕ ਬਹੁਤ ਹੀ ਵਧੀਆ ਵੈਬੀਨਾਰ ਦੇ ਵਿੱਚ ਲਰਨਡ ਸਕਾਲਰ ਦੇ ਨਾਲ ਗੱਲਬਾਤ ਕਰਨ ਦਾ। ਮੈਂ ਆਪਣੇ ਆਪ ਨੂੰ ਬਹੁਤ ਸੁਭਾਗਾ ਸਮਝਦਾ ਕਿ ਮੈਂ ਸਕਾਲਰ ਦੇ ਨਾਲ ਇੱਕ ਗੱਲ ਕਰ ਰਿਹਾ। ਇੰਟਰਸਟਿੰਗਲੀ ਜਿੱਦਾਂ ਮੈਡਮ ਜੀ ਤੁਸੀਂ ਪਹਿਲਾਂ ਹੀ ਕਹਿਤਾ ਕਿ ਆਈ ਐਮ ਸਟੂਡੈਂਟ ਆਫ ਹਿਸਟਰੀ, ਆਈ ਐਮ ਨੋਟ ਸਟੂਡੈਂਟ ਆਫ ਰਿਲੀਜਨ ਔਰ ਪੰਜਾਬੀ। ਸੋ ਵਿਦਾਊਟ ਹੈਵਿੰਗ ਦਾ ਬੇਸਿਕ ਨੌਲੇਜ ਆਫ ਦੈਟ ਸਬਜੈਕਟ, ਵਨ ਸ਼ੁੱਡ ਨੋਟ ਇੰਕਲੂਡ ਇਨ ਦਾ ਡਿਸਿਪਲਨ ਆਫ ਐਨ ਅਦਰ। ਸੋ ਵਟ ਸੋ ਐਵਰ ਆਈ ਵਿਲ ਸਪੀਕ, ਦੈਟ ਵਿਲ ਸਪੀਕ ਫਰੋਮ ਦੀ ਪੁਆਇੰਟ ਆਫ ਓਨਲੀ ਹਿਸਟਰੀ। ਮਾਈ ਥੀਮ ਜਿਸ 'ਤੇ ਮੈਂ ਬੋਲਣਾ ਪਸੰਦ ਕਰਾਂਗਾ ਉਹ ਐਵੋਲੂਸ਼ਨ ਇਨ ਦੀ ਸਟੇਟਸ ਆਫ ਵੂਮੈਨ ਇਨ ਦਾ ਸੋਸਾਇਟੀ ਐਂਡ ਗੁਰੂ ਨਾਨਕ। ਓਵਰਆਲ ਵੈਲਨੈਸ ਐਂਡ ਸੈਸ਼ਨ ਆਫ ਏ ਸੋਸਾਇਟੀ, ਕਮਿਊਨਿਟੀ ਔਰ ਸੋਸਾਇਟੀ ਔਰ ਰੇਸ
can be gauged from the position woman occupies in that particular setup or in particular that social order. A man and woman are like two wheels of a cart. The cart can move in high speed only if both of them pull it in the same direction and with equal vigor. I mean to say both are important for the society. ਸਿਧਾਂਤਕ ਤੌਰ ਤੇ ਹਰ ਸਮਾਜ ਦੇ ਵਿੱਚ ਔਰ ਹਰ ਧਰਮ ਦੇ ਵਿੱਚ ਵੂਮਨ ਹੈਜ਼ ਬੀਨ ਗਿਵਨ ਅ ਹਾਈ ਪੈਡੈਸਟਲ ਲੋਕੇਸ਼ਨ ਬਟ ਇਨ ਰਿਐਲਿਟੀ ਸ਼ੀ ਇਜ਼ ਡਿਪਰਾਈਵਡ ਆਫ ਹਰ ਐਕਚੁਅਲ ਰਾਈਟਸ ਐਂਡ ਬੀਂਗ ਲੁਕਡ ਡਾਊਨ ਅਪੋਨ ਲਾਰਜਲੀ ਐਜ਼ ਅ ਸਰਵੈਂਟ ਔਰ ਐਜ਼ ਅ ਰਿਫਲੈਕਸ਼ਨ ਆਫ ਸਡਕਟਿਵ ਕਮੋਡਿਟੀ ਇਨ ਦ ਪਾਸਟ ਵੂਮਨ ਵਾਜ ਨੋਟ ਟ੍ਰੀਟਡ ਵੈਰੀ ਪ੍ਰੋਪਰਲੀ And she was considered as the source of entertaining only. Everybody knows that woman is the creator of whole humanity. Sari drishti jedi paida hoi ya, wo woman to paida jedi hoi ya. Aur istri ne sade devtiyan nu janm ditta, sade rishi muniyan nu janm ditta, sade guruan nu janm ditta, peer pagambaran nu janm ditta, navi rasoolan nu janm ditta, phir bhi aurat nu jeda ਪ੍ਰੋਪਰ ਪਲੇਸ ਨਹੀਂ ਮਿਲਿਆ ਸਮਾਜ ਦੇ ਵਿੱਚ ਲੇਕਿਨ ਗੋਡਲੀ ਸਰਮਨ ਦੇ ਵਿੱਚ ਸਕ੍ਰਿਪਚਰ ਦੇ ਵਿੱਚ ਜ਼ਰੂਰ ਉਹਦਾ ਸਟੇਟਸ ਜਿਹੜਾ ਅੱਛਾ ਦਿਖਾਇਆ ਗਿਆ ਵਾ ਇਸ ਕਰਕੇ ਅਸੀਂ ਕਹਿ ਸਕਦੇ ਹਾਂ ਕਿ ਇਹ ਜਿਹੜੀ ਸੇਂਟਲੀ ਸੇਇੰਗ ਆ ਦੈਟ ਵਰ ਕਨਫਾਈਨਡ ਓਨਲੀ ਟੂ ਦਾ ਹੋਲੀ ਸਕ੍ਰਿਪਚਰਸ ਐਜ ਪ੍ਰਿੰਸੀਪਲ ਅਦਰਵਾਈਜ਼ ਵੂਮੈਨ ਨੂੰ ਸਮਾਜ ਦੇ ਵਿੱਚ ਅੱਛਾ ਸਟੇਟਸ ਜਿਹੜਾ ਨਹੀਂ ਮਿਲਿਆ ਪ੍ਰੈਕਟੀਕਲੀ ਅਸੀਂ ਕਹਿ ਸਕਦੇ ਹਾਂ ਸਾਡਾ ਸਮਾਜ ਜਿਹੜਾ ਵਾ ਉਹ ਮੇਲ ਡੋਮੀਨੇਟਡ ਸੋਸਾਇਟੀ ਆ ਉਸ ਪਰਪਸ ਵਾਸ ਓਨਲੀ ਟੂ ਕੀਪ ਵੂਮੈਨ ਅੰਡਰ ਪਰਪੈਚੁਅਲ ਸਬਜੈਕਸ਼ਨ ਆਫ ਮੈਨ ਪਿਛਲਗ ਔਰਤ ਨੂੰ ਪਿਛਲਗ ਜਿਹੜਾ ਮੰਨਿਆ ਗਿਆ ਮੈਂ ਪੁਰਾਣੇ ਟਾਈਮ ਦੀ ਜਿਹੜੀ ਗੱਲ ਕਰ ਰਿਹਾ ਵਾਂ ਰਿਲੀਜਨ ਬੇਸਡ ਜੈਂਡਰ ਡਿਸਕ੍ਰਿਮੀਨੇਸ਼ਨ ਬਿਲਕੁਲ ਕਲੀਅਰ ਸਾਨੂੰ ਦਿਖਾਈ ਦਿੰਦੀ ਆ ਚਾਹੇ ਹਿੰਦੂ ਸਮਾਜ ਲੈ ਲਓ ਚਾਹੇ ਮੁਸਲਮਾਨ ਸਮਾਜ ਲੈ ਲਓ ਔਰਤ ਨੂੰ ਜਿਹੜਾ ਵਾ ਇਨਫੀਰੀਅਰ ਗਿਣਿਆ ਗਿਆ ਵਾ ਔਰ ਮੈਨ ਦੀ ਪ੍ਰੋਪਰਟੀ ਜਿਹੜੀ ਪਿਛਲੇ ਜ਼ਮਾਨੇ 'ਚ ਕਿਹਾ ਜਾਂਦਾ ਸੀ ਲੇਕਿਨ ਸਿੱਖ ਰਿਲੀਜਨ ਪ੍ਰੋਵਾਈਡਰ ਇਗਲੀਟੇਰੀਅਨ ਸੋਸਾਇਟੀ ਇਹਦੇ ਵਿੱਚ ਕੋਈ ਡਿਸਕ੍ਰਿਮੀਨੇਸ਼ਨ ਜਿਹੜਾ ਵਾ ਜੈਂਡਰ ਬੇਸ 'ਤੇ ਨਹੀਂ ਕੀਤਾ ਗਿਆ ਸਿੱਖ ਰਿਲੀਜਨ 'ਚ ਗੁਰੂ ਨਾਨਕ ਦੇਵ ਜੀ ਗੋਸਪਲ ਸੀਕਸ ਟੂ ਐਲੀਵੇਟ ਦਾ ਸਟੇਟਸ ਐਂਡ ਸਟੈਂਡਿੰਗ ਆਫ ਦਾ ਵੂਮੈਨ ਐਂਡ ਟੂ ਅਮਿਲੀਰੇਟ ਹਰ ਸਫਰਿੰਗਸ ਵੇਅਰ ਐਜ ਗੁਰੂ ਨਾਨਕ through his hymns condemned the social ills oh jehdiyan samajik buraiyan si samaj de vich chahe caste based hon chahe class based hon chahe dharm de adharit hove guru nanak sahib ne unhan nu sareyan nu condemn kita aur aurat di jehdi us vele de samaj de vich deplorable condition si unnu bhi denounce jehda kita samaj da ik section jehda aurat naal sambandh rakhda chahe oh mother de naal chahe wife de naal ਚਾਹੇ ਸਿਸਟਰ ਦੇ ਨਾਲ ਆ ਚਾਹੇ ਬਲੱਵਡ ਦੇ ਨਾਲ ਆ ਚਾਹੇ ਡਾਟਰ ਦੇ ਨਾਲ ਆ ਇਹ ਅਸੀਂ ਕਹਿੰਦੇ ਹਾਂ ਇਟ ਇਜ਼ ਐਨ ਇੰਟੈਗਰਲ ਪਾਰਟ ਆਫ ਦਾ ਅਵਰ ਕਲਚਰਲ ਸੁਪਰ ਸਟਰਕਚਰ ਦੀ ਕੰਸਟਰਕਸ਼ਨ ਆਫ ਫੈਬਰਿਕਸ ਆਫ ਸੋਸਾਇਟੀ ਦੇ ਵਿੱਚ ਵੂਮੈਨ ਦੀ ਉਨੀ ਪੁਜੀਸ਼ਨ ਜਿਹੜੀ ਅੱਛੀ ਆ ਜਾਂ ਉਹਦੀ ਬਣਤਰ ਦੇ ਵਿੱਚ ਸਹਾਇਕ ਆ ਜਿੰਨਾ ਕਿ ਆਦਮੀ ਦੀ ਜਿਹੜੀ ਸਹਾਇਕ ਆ ਜੇ ਅਸੀਂ ਗੱਲ ਕਰੀਏ ਏਸ਼ੀਅੰਟ ਪੀਰੀਅਡ ਦੀ ਮੈਡੀਵੀਅਲ ਪੀਰੀਅਡ ਦੀ ਮਾਡਰਨ ਪੀਰੀਅਡ ਦੀ ਅਸੀਂ ਏਸ਼ੀਅੰਟ ਪੀਰੀਅਡ ਦੀ ਗੱਲ ਕਰਦੇ ਹਾਂ ਕਿ ਵੂਮਨ ਇੰਗੇਜਡ ਇਨ ਇੰਪੋਜ਼ਿੰਗ ਸੈਟਿੰਗ ਇਨ ਦੈਟ ਲੇਕਿਨ ਨੈਗੇਟਿਵ ਡਿਸਕ੍ਰਿਮੀਨੇਸ਼ਨ ਵੂਮਨ ਦੇ ਵਿਰੁੱਧ ਜਦ ਤੱਕ ਅਸੀਂ ਸਮਾਂ ਸੁਣਦੇ ਹਾਂ ਚਾਹੇ ਵਰਡ ਦੇ ਵਿੱਚ ਆ ਚਾਹੇ ਡੀਡਸ ਦੇ ਵਿੱਚ ਆ ਉੱਤੋਂ ਹੀ ਨੈਗੇਟਿਵ ਜਿਹੜਾ ਵਾ ਵੂਮੈਨ ਨੂੰ ਜਿਹੜਾ ਗਿਣਿਆ ਗਿਆ ਵਾ ਵੂਮੈਨ ਜਿਹੜਾ ਵਾ ਉਹਨੂੰ ਲੈੱਸ ਇੰਟੈਲੀਜੈਂਟ ਕਿਹਾ ਗਿਆ ਵਾ ਲੈੱਸ ਡਿਸਾਈਸਿਵ ਕਿਹਾ ਗਿਆ ਵਾ ਲੈੱਸ ਕ੍ਰੀਏਟਿਵ ਕਿਹਾ ਗਿਆ ਵਾ ਲੈੱਸ ਪਾਵਰਫੁਲੀ ਮਸਲਡ ਕਿਹਾ ਗਿਆ ਵਾ ਸਮਾਲਰ ਔਰ ਫਿਕਲ ਮਾਈਂਡਡ ਕਿਹਾ ਗਿਆ ਇਮੋਸ਼ਨਲ ਕਿਹਾ ਗਿਆ ਖਾਸ ਕਰਕੇ ਪੱਛਮੀ ਜਿਹੜੀ ਵਿਚਾਰਧਾਰਾ ਵਾ ਜਿਹਦੇ ਵਿੱਚ ਸੋਕਰੇਟਸ ਦੀ ਵਿਚਾਰਧਾਰਾ ਜਿਹੜੀ ਉੱਪਰ ਆਉਂਦੀ ਆ ਇਹਨਾਂ ਨੇ ਸਾਡੀ ਵੂਮੈਨ ਨੂੰ ਜਿਹੜਾ ਨੀਚੇ ਦਿਖਾਉਣ ਦੀ ਕੋਸ਼ਿਸ਼ ਕੀਤੀ ਆ ਔਰ ਅਸੀਂ ਦੇਖਦੇ ਹਾਂ ਮੋਸਟ ਫਰੀਕੁਐਂਟ ਆਰਗੂਮੈਂਟ ਜਿਹੜਾ ਦਿੱਤਾ ਸੋਕਰੇਟਸ ਨੇ ਦਿੱਤਾ ਵਾ ਔਰ ਸੋਕਰੇਟ ਕੀ ਕਹਿੰਦਾ ਵਾ ਉਹ ਕਹਿੰਦਾ ਕਿ ਵੂਮੈਨ ਆਰ ਆਫ ਲੋ ਗ੍ਰੇਡ ਬਿਕੋਜ਼ ਆਫ ਨੈਚੁਰਲ ਬਾਇਓਲੋਜੀਕਲ ਡਿਫਰੈਂਸਿਸ ਅੱਗੇ ਹੋਰ ਕੀ ਕਹਿੰਦਾ ਦੀ ਕਰੇਜ ਆਫ ਏ ਮੈਨ ਐਂਡ ਦੈਟ ਆਫ ਏ ਵੂਮੈਨ ਆਰ ਨੋਟ ਦੀ ਸੇਮ
आदमी का करेज किया कहना इट इज बीइंग शोन इन कमांडिंग एंड द वूमेन का करेज किया वूमेन का बेचारी का कज जरा एक्सेप्टेंस ही आ दैट ऑफ वूमेन इन अबेइंग जो हसबेंड कहता या आदमी कहता उन्होंने जरा एक्सैप्ट करना लेकिन ये उल्ट प्लेटो जरा वा प्लेटो ने वूमेन नू गुड क्वालिटी एडमिनिस्ट्रेटर भी मनिया और इस तो बिना वूमेन फिलोसफर भी जरा वो कहता वूमेन जी हो सकती है पर अरिस्टोटल जरा आया वा उसने फिर जरा वूमेन के बारे जी अच्छी शब्दावली नहीं की वूमेन वर लैस कंप्लीट लैस डेयरिंग एंड इंपेचुअस एंड इस तो बिना असी देखते हाँ एक होर ग्रीक फिलोसफर आ हिपोक्रेट्स वो वूमेन की कहता वा वूमेन ए डैम्प डैम मीनस ए लिटल वैट सौकी क्रीचर सॉफ्ट क्रीचर जरा क्या वा फ्रांस के 1586 एक डिस्कशन हुई सी जिदे कंकलूड की किया गया सी कि वूमेन वॉज क्रिएटर टू सर्व मैन सो जे असी एशिय वैसटर्न थिंकिंग तो बाहर निकलीए तो एशियंट इंडिया की गल करते सोशलिस्ट लुक ऑफ वूमेन वक्-वक् सेंचुरियां दे विच वक्-वक् पोजिशन रही वूमेन की असी वैदिक पीरियड के देखते हैं वैदिक पीरियड इज़ द पैट्रियार्कल सोसायटी सी मतलब मर्द प्रधान समाज जिहड़ा हैगा सी आरिया दे वेले फैमिली का जिहड़ा सब तो वड्डा मुखी हुंदा सी उहनूं कुल्ला कहिंदे सी शायद कुल्ला मीनस प्रोटैक्टर ऑफ द फैमिली शायद जिन्हां दी एज मेरे जिन्नी होगी 65 तो उपर उन्होंने देखा कि पुराने जमाने जो हिंदू लोग से ना वो सिर ते कुल्ला रखते प्रोटैक्टर ऑफ द हैड सो कुल्ला जिहड़ा सी प्रोटैक्टर ऑफ द फैमिली जिहड़ा किया जांदा सी सो कुल्ला जिहड़ा सी वो सिर्फ आदमी ही हो सकता सी उस वेले जिहड़े लोग से ना वो की चाहते सी सूरवीर लड़के चाहते सी जिहड़े उन्होंने लड़ाई दे विच जा सकन सो बर्थ ऑफ ए सन वॉज मोर वेलकम दैन ऑफ ए सन ऑफ ए दैन दैट ऑफ अ बर्थ ऑफ ए डॉटर डॉटर नूं तां कंसिडर्ड ए सोर्स ऑफ मिजरी जिहड़ा किया गया और सन की प्रेजेंस जी वेरियस जी सैरेमनी समाज के होंगी सी उद्देश बहुत उन्होंने प्रेफरेंस जी दिती जाती सी पर कई औरत एंशियंट पीरियड की गल करता वा वह फ्रीली मिक्स यंग मैन भी हो सकती हैं पर यह कि जी अमीर घराने दिया लड़कियां जड़िया सी और वह अपने हसबेंड भी चूज जड़िया कर सकती सी और रिचुअल्स भी वो हिस्सा ले सकते हैं सी पर रिचुअल दे विच उन्हां दी कोई इंपोर्टेंस वगैरह नहीं सी सेरेमोनियल उन्हां दी पार्टिसिपेशन जिहड़ी हुंदी सी और इस तो बिना उस पीरियड दे विच एंशियंट पीरियड दे विच मैं वैदिक पीरियड दी गल कर रहा जदों वेद लिखे गए आ उस वेले जिहड़ियां प्रिंस जिहड़े प्रिंसेस सी ना वह मल्टी वाइफ्स जिहड़ियां रख सकते सी और पोलियंड्री भी जिहड़ी उस वेले प्रिवेलेंट जिहड़ी हैगी सी डॉक्टर उपिंदरजीत कौर ने एक आर्टिकल दे विच रोल एंड स्टेटस ऑफ वूमेन एंड सिखिज्म के बारे लिखा वो कहना कि जिन्ना जदों का ब्राह्मणिकल प्रचार प्रभाव आया समाज के हिंद मनू का कोड आया तो इसतरी की हालत जी डाउन जी हों गई असी मनू की किताब जी मनुस्मृति जी दिखीए उदे हालांकि मनुस्मृति जी हिंदुआ के धर्म शास्त्र की मुख्य बुक जी कही जा सकती है लेकिन उदे डेरोगेटरी कमेंट्स जो वूमेन के बारे काफ़ी दिते गए उदी बदकिस्मती वूमेन की उस वेले ये कि दुर्गा वो दुर्गा वा ज देवदासी आ लेकिन उदी पोजिशन देवदासी के दे नाल जी ज़्यादा लगती सी ते मनु मिगट वूमेन टेंटड किया उन्हें दूषित वूमेन किया वा और वूमेन जी वेद नहीं सुन सकती मनु ने किया वा और वह की कहता वा मनु ही रिक्वायर्ड वूमेन टू रोमीनेट देयर हसबेंड एंड लॉर्ड औरत जी अपने हसबेंड नू लॉर्ड की तरह ट्रीट करेगी मनुस्मृति दे चैप्टर दूजे दे विच श्लोक 213 दे विच मनु ने की किया वा कहिंदा इट इज़ द नेचर ऑफ द वूमेन टू सड्यूस मैन इन दिस वर्ल्ड फॉर दैट रीजन द वाइज आर नेवर अनगार्डड इन द कंपनी ऑफ फीमेल्स एक होर श्लोक जिहड़ा वा उसे चैप्टर का जिहड़ा वा दूजे चैप्टर का 214 नंबर श्लोक दे विच उन्हें की किया वा वूमेन टू देयर क्लास करैक्टर देखो किन्ने भैड़ी शब्द जिहड़े यूज कर आर कैपेबल ऑफ लीडिंग अस्ट्रे मैन इन दिस वर्ल्ड जे असी देखा जाए मनुस्मृति दे विच उहदे चैप्टर 2 दे विच 3 श्लोक ते चैप्टर 3 दे विच 9 श्लोक चैप्टर 4 दे विच 2 श्लोक इसी तरह
ਚੈਪਟਰ ਜਿਹੜੇ 5 ਦੇ ਵਿੱਚ ਫਿਰ ਦੋ ਸ਼ਲੋਕ ਜਿਹੜੇ ਆ ਅਗੇਂਸਟ ਵੂਮੈਨ ਜਿਹੜੇ ਦਿੱਤੇ ਗਏ। ਹਿੰਦੂ ਮੈਥੋਲੋਜੀ ਦੇ ਵਿੱਚ ਮਨੁਸਮ੍ਰਿਤੀ ਦਾ ਬਹੁਤ ਵੱਡਾ ਸਟੇਟਸ ਆ ਔਰ ਬੜੀ ਅਥੋਰੀਟੇਟਿਵ ਜਿਹੜੀ ਆ ਇਹਨੂੰ ਬੁੱਕ ਜਿਹੜਾ ਮੰਨਿਆ ਜਾਂਦਾ। ਜਿਹੜਾ ਬ੍ਰਹਮਨੀਕਲ ਵਰਨਾ ਸਿਸਟਮ ਆ ਉਹਨੇ ਵੂਮੈਨ ਨੂੰ ਜਿਹੜਾ ਬੜੀ ਲੋਏਸਟ ਕੈਟਾਗਰੀ ਦੇ ਵਿੱਚ ਸ਼ੂਦਰਾਂ ਦੇ ਨਾਲ ਜਿਹੜਾ ਵਾ ਰੱਖਿਆ ਵਾ। ਆਈ ਹੈਵ ਗੋਨ ਥਰੂ ਕਟਲਿਆ ਜਾਂ ਅਰਥ ਸ਼ਾਸਤਰ, ਕਟਲਿਆ ਦੇ ਅਰਥ ਸ਼ਾਸਤਰ ਦੇ ਵਿੱਚ ਇੱਕ ਚੈਪਟਰ ਆ ਕਰੂਲਟੀ ਟੂ ਵੂਮੈਨ, ਉਹਦੇ ਵਿੱਚ ਵੂਮੈਨ ਨੂੰ ਸਟਿਗਮਟਾਈਜ਼ ਕੀਤਾ ਗਿਆ ਵਾ। ਉਹਦੇ 'ਚ ਕਿਹਾ ਕਿ ਜੇ ਵੂਮੈਨ ਜਿਹੜੀ ਆ ਰਿਫਰੈਕਟਿਵ ਕਰੈਕਟਰ ਨੇਚਰ ਦੀ ਆ ਤਾਂ ਦੇਰ ਸ਼ੁੱਡ ਬੀ ਟੋਟ ਮੈਨਰਸ ਬਾਈ ਬੀਟਿੰਗ 3 ਵੇਸ, ਤਿੰਨ ਤਰ੍ਹਾਂ ਉਹਨੂੰ ਜਿਹੜਾ ਕੁੱਟਿਆ ਜਿਹੜਾ ਜਾ ਸਕਦਾ, ਬੰਬੂ ਮਾਰਕ ਨਾਲ ਕੁੱਟਿਆ ਜਾ ਸਕਦਾ, ਵਿਦੇ ਰੋਪ ਕੁੱਟਿਆ ਜਾ ਸਕਦਾ, ਹੱਥ ਨਾਲ ਜਿਹੜਾ ਕੁੱਟਿਆ ਜਾ ਸਕਦਾ ਵਾ। ਇਸੇ ਤਰ੍ਹਾਂ ਬੇਟਾ ਅਸੀਂ ਦੇਖਦੇ ਹਾਂ ਕਿ ਆਦਿ ਸ਼ੰਕਰਾਚਾਰਿਆ ਨੇ ਇੱਕ ਕਿਤਾਬ ਲਿਖੀ ਆ ਵਿਵੇਕਾ ਚੋਦਾਮਨੀ, ਉਹਦੇ ਵਿੱਚ ਉਹਨੇ ਪ੍ਰੈਫਰੈਂਸ ਜਿਹੜੀ ਆ ਮੇਲ ਨੂੰ ਦਿੱਤੀ ਆ ਵੂਮੈਨ ਨਾਲੋਂ। ਸਿੱਧੇ ਤੌਰ 'ਤੇ ਵੂਮੈਨ ਦੇ ਖਿਲਾਫ ਤਾਂ ਨਹੀਂ ਲਿਖਿਆ, ਲੇਕਿਨ 269 ਪੇਜਾਂ ਦੀ ਇਹ ਕਿਤਾਬ ਆ, ਇਹਦੇ ਵਿੱਚ ਵੂਮੈਨ ਸ਼ਬਦ ਸਿਰਫ ਇੱਕ ਵਾਰੀ ਯੂਜ਼ ਕੀਤਾ ਗਿਆ ਵਾ, ਜਦਕਿ ਮੈਨ ਸ਼ਬਦ ਜਿਹੜੇ ਹਜ਼ਾਰਾਂ ਵਾਰੀ ਯੂਜ਼ ਕੀਤਾ ਗਿਆ। ਸ੍ਰੀ ਸ਼ੰਕਰਾਚਾਰੀਆ ਨੇ ਕਿਹਾ ਵਾ ਕਿ ਇਨਸਾਨ ਦਾ ਜਨਮ ਜਿਹੜਾ ਵਾ ਬਹੁਤ ਮੁਸ਼ਕਲ ਆ, ਪਰ ਆਦਮੀ ਦਾ ਜਨਮ ਤਾਂ ਬਹੁਤ ਹੀ ਮੁਸ਼ਕਲ ਆ। ਆਦਮੀ ਦਾ ਜਨਮ ਇਟ ਮੀਨਸ ਇੰਡੀਕੇਟਿੰਗ ਸੈਕੰਡਰੀ ਪੋਜੀਸ਼ਨ ਫੋਰ ਵੂਮੈਨ। ਇਸੇ ਸ਼ੰਕਰ ਦੇਵ ਨੇ ਜਿਹੜਾ ਵਾ 8ਵੀਂ ਸਦੀ ਦੇ ਵਿੱਚ ਵੂਮੈਨ ਜਿਹੜੀ ਸ਼ੀ ਵਾਜ਼ ਡਬਡ ਐਜ਼ ਏ ਡੋਰ ਸਟੈਪ ਟੂ ਹੈਲ। ਸੋ ਇਸ ਤਰ੍ਹਾਂ ਅਸੀਂ ਦੇਖਦੇ ਹਾਂ ਕਿ ਸਮਾਜ ਦੇ ਵਿੱਚ ਏਸ਼ੀਅਨਟ ਪੀਰੀਅਡ ਦੇ ਵਿੱਚ ਵੂਮੈਨ ਨੂੰ ਬਹੁਤਾ ਅੱਛਾ ਨਹੀਂ ਸਟੇਟਸ ਦਿੱਤਾ ਗਿਆ। ਜੇ ਅਸੀਂ ਏਸ਼ੀਅਨ ਪੀਰੀਅਡ 'ਚ ਐਜੂਕੇਸ਼ਨ ਦੀ ਗੱਲ ਕਰੀਏ, ਵੂਮੈਨ ਨੂੰ ਕਾਗਜ਼ਾਂ ਦੇ ਵਿੱਚ ਤਾਂ ਇਹ ਆ ਦੇ ਕੈਨ ਸੀਕ ਵੈਦਿਕ ਐਜੂਕੇਸ਼ਨ, ਜੇ ਬ੍ਰਾਹਮਣ ਫੈਮਿਲੀ ਦੀ ਆ ਤਾਂ ਵੀ ਲੈ ਸਕਦੀ ਆ, ਪਰ ਨਹੀਂ। ਨੋ ਡਾਊਟ ਵੂਮੈਨ ਹੈਡ ਦਾ ਰਾਈਟ ਫੋਰ ਐਜੂਕੇਸ਼ਨ, ਈਵਨ ਇਨ ਬ੍ਰਾਹਮਣ ਫੈਮਿਲੀ ਦੇ ਵਰ ਡਿਪਰਾਈਵਡ ਆਫ ਦੀ ਰਾਈਟ ਟੂ ਸੀਕ ਵੈਦਿਕ ਐਜੂਕੇਸ਼ਨ। ਮੁੰਡੇ ਲੜਕੀਆਂ ਔਰ ਲੜਕੇ ਇਕੱਠੇ ਵੀ ਪੜ੍ਹੇ ਆ, ਪਰ ਬਹੁਤ ਲਿਮਿਟਡ ਨੰਬਰ ਦੀਆਂ ਵੂਮੈਨ ਜਿਹੜੀਆਂ ਲਰਨਡ ਦੇ ਅਸੀਂ ਦੇਖਦੇ ਹਾਂ। ਜੇ ਰਿਗਵੇਦ ਦੇ ਔਥਰ ਜਿਹੜੇ ਦੇਖਦੇ ਆ ਨਾ, ਜਿਹੜੇ ਹੰਸ ਜਿਹੜੇ ਆ ਸ਼ਬਦ ਜਾਂ ਭਜਨ ਜਿਹੜੇ ਲਿਖੇ ਗਏ ਆ, ਉਹਦੇ ਵਿੱਚ ਵੂਮੈਨ ਜਿਹੜੀਆਂ ਵਾ ਸਿਰਫ 22 ਔਰਤਾਂ ਵਾਂ ਜਿਹਨਾਂ ਨੇ ਸ਼ਬਦ ਲਿਖੇ ਆ, ਔਰ ਸ਼ਬਦ ਵੀ ਜਾਂ ਭਜਨ ਕਿੰਨੇ ਲਿਖੇ, 12 ਸਿਰਫ, ਜਦੋਂ ਕੋਈ ਅਦਰਵਾਈਜ਼ ਭਜਨ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸਾਨੂੰ ਜਿਹੜੇ ਮਿਲਦੇ ਆ ਜਿਹੜੇ ਮੇਲ ਨੇ ਜਿਹੜੇ ਲਿਖੋ। ਸੋ ਮਾਈ ਮੀਨ ਟੂ ਸੇ ਐਜੂਕੇਸ਼ਨ ਆਫ ਏ ਲਿਮਿਟਡ ਕਾਇੰਡ ਵਾਸ ਪਰਮਿਟਡ ਟੂ ਦੀ ਅਪਰ ਕਲਾਸ ਵੂਮੈਨ, ਸਿਰਫ ਅਪਰ ਕਲਾਸ ਵੂਮੈਨ ਐਜੂਕੇਸ਼ਨ ਲੈ ਸਕਦੀ ਸੀ, ਉਹ ਵੀ ਬਹੁਤ ਥੋੜ੍ਹੇ। ਲੇਕਿਨ ਰਿਗਵੇਦ ਦੇ ਵਿੱਚ ਵੀ ਔਰਤ ਦੇ ਬਾਰੇ ਅਸਰਸ਼ਨ ਜਿਹੜੇ ਪਾਏ ਗਏ ਆ। ਫਾਰ ਐਗਜ਼ਾਮਪਲ ਰਿਗਵੇਦ ਦੇ ਮੰਡਲ ਦਾ 8 ਦੇ ਵਿੱਚ ਇਹ ਇੱਕ ਭਜਨ ਦੇ ਵਿੱਚ ਕਿਹਾ ਗਿਆ ਵਾ, ਦੀ ਮਾਇੰਡ ਆਫ ਵੂਮੈਨ ਬਰੁਕਸ ਨੋ ਡਿਸਿਪਲਨ ਹੈਥ ਲਿਟਲ ਵੇਟ। ਇੱਕ ਹੋਰ ਥਾਂ ਤੇ ਜਿਹੜਾ ਰਿਗਵੇਦ ਦੇ ਵਿੱਚ ਮੰਡਲ 10ਵੇਂ ਦੇ ਵਿੱਚ ਕਿਹਾ ਗਿਆ ਵਾ, ਵਿਦ ਵੂਮੈਨ ਦੇਅਰ ਕੈਨ ਬੀ ਨੋ ਲਾਸਟਿੰਗ ਫਰੈਂਡਸ਼ਿਪ, ਹਾਰਟਸ ਆਫ ਹਾਈਨਸ ਆਰ ਦਾ ਹਾਰਟਸ ਆਫ ਵੂਮੈਨ, ਲੱਕੜ ਬੱਗਾ ਨਾਲ ਕੰਪੇਅਰ ਜਿਹੜਾ ਉਹਨੂੰ, ਵੂਮੈਨ ਵਰ ਕੰਪੇਅਰਡ ਵਿਦ ਹਾਈਨਸ। ਸੋ ਇਸੇ ਤਰ੍ਹਾਂ ਅਸੀਂ ਕਹਿ ਸਕਦੇ ਕਿ ਅਰਲੀ ਪੀਰੀਅਡ ਦੇ ਵਿੱਚ ਸਿੰਬੋਲਿਕ ਤੌਰ ਤੇ ਇਸਤਰੀ ਜਿਹੜੀ ਆ ਸੈਲਫ ਇਮੋਨੇਟ ਹੁੰਦੀ ਆ, ਲੇਕਿਨ ਅਜੇ ਸਦੀ ਦੀ ਪ੍ਰਥਾ ਜਿਹੜੀ ਉਸ ਵੇਲੇ ਨਹੀਂ ਆਈ। ਜਿਹੜੀ ਚਾਈਲਡਲੈਸ ਵਿਡੋ ਸੀ, ਜੇ ਉਹਦਾ ਹਸਬੈਂਡ ਜਿਹੜਾ ਮਰ ਜਾਂਦਾ ਸੀ, ਫਿਰ ਉਹ ਆਪਣੇ ਬ੍ਰਦਰ ਇਨ ਲਾ ਦੇ ਨਾਲ ਉਹ ਹੈਪਟ ਜਿਹੜੀ ਕਰ ਸਕਦੀ ਸੀ ਜਿੰਨਾ ਚਿਰ ਤੱਕ ਉਹਨਾਂ ਦੇ ਲੜਕਾ ਨਹੀਂ ਹੁੰਦਾ। ਇਹ ਸੈਰੇਮਨੀ ਨੂੰ ਨਿਆਗਾ ਜਿਹੜਾ ਕਿਹਾ ਗਿਆ, ਔਰ ਇੱਥੋਂ ਹੀ ਜਿਹੜੀ ਆ ਵਿਡੋ ਰੀਮੈਰਿਜ ਦੀ ਜਿਹੜੀ ਰੀਤ ਜਿਹੜੀ ਸ਼ੁਰੂ ਗਈ ਆ। ਮੋਨੋਗਾਮੀ ਆਮ ਕਾਮਨ ਸੀ, ਲੇਕਿਨ ਪੋਲੀਗਾਮੀ ਜਿਹੜੀ ਆ ਉਹ ਰਾਜਿਆਂ ਦੇ ਵਿੱਚ ਸੀ, ਲੇਕਿਨ ਪੋਲੀਐਂਡਰੀ ਜਿਹੜੀ ਸੀ ਇਟ ਵਾਜ਼ ਵੈਰੀ ਰੇਅਰ। ਸੋ ਮੇਰਾ ਮਤਲਬ ਕਹਿਣ ਦਾ, ਆਰੀਆ ਸਮਾਜ ਦੇ ਵਿੱਚ ਵੂਮੈਨ ਦੀ ਬਾਈ ਐਂਡ ਲਾਰਜ ਪੋਜੀਸ਼ਨ ਠੀਕ ਸੀ, ਪਰ ਸੋਸਾਇਟੀ ਪੈਟਰੀਆਰਕਲ ਸੀ। ਪੈਟਰੀਆਰਕਲ ਮੀਨਸ ਆਦਮੀ ਪ੍ਰਧਾਨ ਸਮਾਜ ਜਿਹੜਾ ਸੀ, ਲੇਕਿਨ ਬਾਅਦ ਦੇ ਪੀਰੀਅਡ ਦੇ ਵਿੱਚ ਤਾਂ ਔਰਤ ਦੀ ਹਾਲਤ ਬਹੁਤ ਮਾੜੀ ਹੋ ਗਈ। ਈਵਨ ਏਸ਼ੀਅਨਟ ਪੀਰੀਅਡ ਦੇ ਵਿੱਚ ਅਥਰਵ ਵੇਦਾ ਦੇ ਵਿੱਚ ਡਾਕਟਰ ਰਾਧਾ ਕਮਿਸ਼ਨ ਨੇ ਲਿਖਿਆ ਵਾ ਕਿ ਔਰਤ ਨੂੰ ਪ੍ਰੋਪਰਟੀ ਵੀ ਮਿਲਦੀ ਸੀ। ਇਹ ਪਾਰਟ ਆਫ ਦਾ ਇੰਸਟੈਂਟ ਆਫ ਪ੍ਰੋਪਰਟੀ ਇਜ਼ ਗਿਵਨ ਟੂ ਦੈਮ ਐਜ਼ ਡੋਰੀ ਵਿਚ ਬਿਕਮਸ ਦੇਅਰ ਓਨ ਪ੍ਰੋਪਰਟੀ। ਲੇਕਿਨ ਵੈਦਿਕ ਪੀਰੀਅਡ ਤੋਂ ਬਾਅਦ ਜਦੋਂ ਦੂਸਰਾ ਪੀਰੀਅਡ ਆ ਜਾਂਦਾ ਵਾ, ਲੇਟਰ ਵੈਦਿਕ ਪੀਰੀਅਡ ਆ ਜਾਂਦਾ, ਅਸੀਂ ਵਰਧਨ ਟਾਈਮ ਦੇਖਦੇ ਹਾਂ, ਵੂਮੈਨ ਨੂੰ ਬੜਾ ਆਈਡਲਾਈਜ਼ ਕੀਤਾ ਵਾ ਆਰਟ ਤੇ, ਆਰਟ ਦੇ ਵਿੱਚ ਉਹਦੇ ਇਮੇਜ਼ ਜਿਹੜੇ ਬਣਾਏ ਗਏ ਆ।
ਪਰ ਔਰਤ ਜਿਹੜੀ ਆ ਪਰਫੈਕਟ ਹੋਈ ਹੋਊਗੀ ਜਿਹੜੀ ਮੇਲ ਆਈਡਲਸ ਦੇ ਮੁਤਾਬਕ ਹੋਏਗੀ ਇਟ ਮੀਨਸ ਮੇਲ ਆਈਡਲਸ ਦੇ ਮੁਤਾਬਕ ਮੀਨਸ ਵੁਮੈਨ ਵਾਸ ਗਿਵਨ ਅਗੇਨ ਦਾ ਸਬੋਰਡੀਨੇਟ ਪੋਜੀਸ਼ਨ ਮੇਲ ਆਈਡਲਸ ਗੇ ਵੁਮੈਨ ਇਹ ਸੈਕੰਡਰੀ ਪੋਜੀਸ਼ਨ ਵੁਮੈਨ ਦੀ ਜਿਹੜੀ ਪ੍ਰੋਪਰਟੀ ਦੇ ਰਾਈਕ ਸੀ ਜਿਹੜੀ ਰਾਧਾ ਕਮਿਸ਼ਨ ਨੇ ਕਿਹਾ ਤੇ ਔਰ ਇਨਹੈਰਿਟਸ ਦੇ ਵਿੱਚ ਇਟ ਵਾਸ ਵੈਰੀ ਲਿਮਿਟਡ ਇਨ ਦਾ ਲੇਟਰ ਵੇਦਿਕ ਪੀਰੀਅਡ ਇਸ ਤੋਂ ਬਿਨਾਂ ਅਸੀਂ ਦੇਖਦੇ ਹਾਂ ਜਿਹੜਾ ਵਾ ਇਸ ਪੀਰੀਅਡ ਦੇ ਵਿੱਚ ਇਹ ਵਿਡੋ ਜਿਹੜੀ ਸੀ ਨਾ ਵਾਜ ਐਕਸਪੈਕਟਡ ਟੂ ਲਿਵ ਇਨ ਆਸਟੈਰਿਟੀ ਲੇਕਿਨ ਜੇ ਉਹ ਕਸ਼ਤਰੀਆ ਖਾਨਦਾਨ ਨਾਲ ਸੰਬੰਧ ਰੱਖਦੀ ਆ ਔਰ ਉਹਦਾ ਹਸਬੈਂਡ ਹੀਰੋਜ਼ ਡੈਥ ਮਰਿਆ ਵਾ ਫਿਰ ਉਹਨੂੰ ਇਮੋਲੇਟ ਜਿਹੜਾ ਹੋਣਾ ਪਏਗਾ ਔਨ ਦੀ ਫਿਊਨਰਲ ਪਾਇਰ ਆਫ ਹਰ ਹਸਬੈਂਡ ਇਹਦੇ ਨਾਲ ਕੀ ਹੋਇਆ ਕਿ ਸਤੀ ਪ੍ਰਥਾ ਜਿਹੜੀ ਸ਼ੁਰੂ ਹੋ ਗਈ ਪਹਿਲੀ ਸਤੀ ਦੀ ਐਗਜ਼ਾਮਪਲ ਸਾਨੂੰ ਮਿਲਦੀ 510 AD ਦੇ ਵਿੱਚ ਅੱਛਾ ਇਹ ਏਸ਼ੀਅਨਟ ਪੀਰੀਅਡ ਦੀ ਮੈਂ ਗੱਲ ਕੀਤੀ ਇਸ ਤੋਂ ਬਾਅਦ ਮੈਂ ਮਡੀਵੀਅਲ ਪੀਰੀਅਡ ਦੀ ਗੱਲ ਕਰਾਂਗਾ ਕਿ ਔਰਤ ਨੇ ਮਡੀਵੀਅਲ ਪੀਰੀਅਡ ਦੇ ਵਿੱਚ ਬੜੀ ਸਫਰਿੰਗ ਫੇਸ ਕੀਤੀ ਆ ਔਰ ਉਹਨੂੰ ਇਕੁਅਲ ਸਿਟੀਜ਼ਨ ਨਹੀਂ ਗਿਣਿਆ ਜਾਂਦਾ ਸੀ ਉਹਦੀ ਬੜੀ ਡੈਗਰੇਡੇਸ਼ਨ ਕੰਡੀਸ਼ਨ ਸੀ ਤੇ ਸਮਾਜ ਦੇ ਵਿੱਚ ਸ਼ਾਂਤੀ ਨਾਲ ਉਹ ਰਹਿ ਨਹੀਂ ਸਕਦੀ ਸੀ ਜਿਹੜੀਆਂ ਯੰਗ ਗਰਲਸ ਸੀ ਉਹ ਮੁਸਲਿਮ ਰੂਲਿੰਗ ਕਲਾਸ ਦੇ ਵਿਅਕਤੀ ਜਿਹੜੇ ਉਹਨਾਂ ਨੂੰ ਚੁੱਕ ਕੇ ਲੈ ਜਾਂਦੇ ਦੇ ਵਰ ਕੈਰੀਡ ਆਫ ਔਰ ਇਸ ਕਰਕੇ ਪੇਰੈਂਟਸ ਜਿਹੜੇ ਸੋਚਦੇ ਸੀ ਕਿ ਆਪਣੀ ਲੜਕੀ ਨੂੰ ਕਿਸ ਤਰ੍ਹਾਂ ਬਚਾਉਣਾ ਵਾ ਅਮੀਰ ਲੋਕ ਜਿਹੜੇ ਜੰਮਦੀ ਲੜਕੀ ਨੂੰ ਮਾਰ ਦਿੰਦੇ ਸੀ ਇਹਦੇ ਨਾਲ ਇਨਫੈਂਟੀਸਾਈਡ ਜਿਹੜੀ ਇੰਸਟੀਟਿਊਸ਼ਨ ਜਿਹੜੀ ਸ਼ੁਰੂ ਹੋਈ ਦੈਟ ਬਿਕੇਮ ਏ ਵੈਲ ਐਸਟੈਬਲਿਸ਼ਡ ਇੰਸਟੀਟਿਊਸ਼ਨ ਇਨ ਦਾ ਕੰਟਰੀ ਅੱਛਾ ਕਈ ਲੋਕ ਆਪਣੇ ਲੜਕੀਆਂ ਨੂੰ ਛੋਟੀ ਉਮਰ ਦੇ ਵਿੱਚ ਵਿਆਹ ਦਿੰਦੇ ਸੀ 5-6 ਸਾਲ ਦੀ ਉਮਰ ਦੇ ਵਿੱਚ ਇਹਦੇ ਨਾਲ ਕੀ ਹੁੰਦੀ ਸੀ ਕਿ ਲੜਕੀ ਦੀ ਹੈਲਥ ਜਿਹੜੀ ਰੂਇਨ ਹੋ ਜਾਂਦੀ ਸੀ ਔਰ ਕਦੀ ਵੀ ਉਹਨੇ ਦੇ ਸੈਲਡਮ ਐਕਸਪੀਰੀਅੰਸਡ ਐਨੀ ਪੀਰੀਅਡ ਆਫ ਯੂਥ ਐਂਡ ਬਿਊਟੀ ਡਿਊ ਟੂ ਦਾ ਫ੍ਰੀਕੁਐਂਸੀ ਆਫ ਚਾਈਲਡ ਬਰਥ ਦੇ ਨੈਵਰ ਇੰਜੋਇਡ ਗੁੱਡ ਹੈਲਥ ਤੀਜਾ ਉਹਨਾਂ ਨੇ ਰੱਖਿਆ ਕਿ ਮੰਨ ਲਓ ਲੜਕੀ ਘਰ ਉਹਨਾਂ ਦੇ ਹੈਗੀ ਆ ਜਵਾਨ ਆ ਉਹਦੀ ਸ਼ਾਦੀ ਵੀ ਹੋ ਗਈ ਆ ਫਿਰ ਉਹਨੂੰ ਕਹੂਗੇ ਤੂੰ ਅੱਛੇ ਕੱਪੜੇ ਨਹੀਂ ਪਾਣੇ ਕਾਹਦੇ ਲਈ ਨਾਟ ਟੂ ਮੇਕ ਹਰ ਅਟਰੈਕਟਿਵ ਅੱਛਾ ਮੇਲ ਚਾਈਲਡ ਨੂੰ ਹਮੇਸ਼ਾ ਹੀ ਪ੍ਰੈਫਰੈਂਸ ਦਿੱਤੀ ਗਈ ਆ ਪੇਰੈਂਟਸ ਨੇ ਔਰ ਉਹਨੂੰ ਵੈਲਕਮ ਕੀਤਾ ਗਿਆ ਮੇਲ ਦੇ ਬਰਥ ਨੂੰ ਡਾਟਰ ਦੇ ਬਰਥ ਨੂੰ ਮਿਸ ਫੋਰਚੂਨ ਮੰਨਿਆ ਗਿਆ ਵਾ ਮਟੀਰੀਅਲ ਸੁਸਾਇਟੀ ਦੇ ਵਿੱਚ ਜਿਹੜਾ ਸੀ ਨਾ ਕੋਈ ਸਕ੍ਰਿਪਚਰ ਆ ਹਿੰਦੂ ਸਕ੍ਰਿਪਚਰ ਉਹ ਸ਼ੂਦਰ ਤਾਂ ਨਹੀਂ ਪੜ੍ਹ ਸਕਦਾ ਸੀ ਲੇਕਿਨ ਔਰਤ ਵੀ ਨਹੀਂ ਪੜ੍ਹ ਸਕਦੀ ਸੀ ਇਸ ਤੋਂ ਬਿਨਾਂ ਅਸੀਂ ਦੇਖਦੇ ਹਾਂ ਕਿ ਔਰਤ ਨੂੰ ਤਾਂ ਇੱਕ ਪਲੇਥਿੰਗ ਜਿਹੜਾ ਉਹ ਮੈਨ ਦਾ ਜਿਹੜਾ ਮੰਨਿਆ ਗਿਆ ਫਿਟ ਓਨਲੀ ਫੋਰ ਏ ਹੰਟ ਬਾਈ ਮੈਨ ਔਰ ਇਸ ਤੋਂ ਬਿਨਾਂ ਅਸੀਂ ਦੇਖਦੇ ਹਾਂ ਕਿ ਔਰਤ ਨੂੰ ਆਪਣਾ ਜਿਹੜਾ ਫੇਸ ਸੀ ਉਹ ਕਵਰ ਕਰਨਾ ਪੈਂਦਾ ਸੀ ਈਵਨ ਆਪਣੇ ਹਸਬੈਂਡ ਦੇ ਸਾਹਮਣੇ ਵੀ ਕਵਰ ਕਰਨਾ ਪੈਂਦਾ ਸੀ ਇਸ ਜੇ ਹਸਬੈਂਡ ਮਰ ਗਿਆ ਫਿਰ ਅਲਾਈਵ ਜਿਹੜਾ ਉਹਨੂੰ ਸਾੜਨਾ ਪੈਂਦਾ ਸੀ ਵਨ ਵਾਈਫ ਵਨ ਮੈਨ ਇਹ ਔਰਤ ਤੇ ਤਾਂ ਲਾਗੂ ਹੁੰਦਾ ਸੀ ਮੈਨ ਤੇ ਨਹੀਂ ਹੁੰਦਾ ਸੀ ਜਿਹੜਾ ਮੈਨ ਮਾਈਟ ਇੰਜੋਏ ਹੂਮਸੋਐਵਰ ਹੀ ਚੂਜ਼ ਇਫ ਹੀ ਹੈਜ਼ ਦਾ ਮੀਨਸ ਐਂਡ ਕਪੈਸਿਟੀ ਟੂ ਡੂ ਵਿਡੋਵਰ ਜਿਹੜਾ ਸੀ ਉਹ ਤਾਂ ਸ਼ਾਦੀ ਕਰ ਸਕਦਾ ਸੀ ਰੀਮੈਰੀ ਹੋ ਸਕਦਾ ਸੀ ਲੇਕਿਨ ਵਿਡੋ ਸ਼ਾਦੀ ਨਹੀਂ ਕਰ ਸਕਦੀ ਸੀ ਵਿਡੋ ਦੀ ਪੈਥੀਟਿਕ ਪੋਜੀਸ਼ਨ ਇੰਨੀ ਦੱਸੀ ਗਈ ਆ ਹਰੀ ਰਾਮ ਗੁਪਤਾ ਨੇ ਲਿਖਿਆ ਸ਼ੀ ਵਿਲ ਬੀਅਰ ਬਲੈਕ ਕਾਲੇ ਕੱਪੜੇ ਪਹਿਨਣੇ ਪੈਂਦੇ ਸੀ ਕੀਪ ਆਰ ਹੇਅਰ ਡਿਸਹੈਲਪਡ ਵਾਲ ਖਿਲਾਰ ਕੇ ਰੱਖਣੇ ਪੈਂਦੇ ਸੀ ਅਪੀਅਰ ਨੋਟ ਇਨ ਪਬਲਿਕ ਔਰ ਔਨ ਆਸਪੀਸ਼ੀਅਸ ਓਕੇਜ਼ਨ ਈਵਨ ਬਿਫੋਰ ਦੀ ਫੈਮਿਲੀ ਜਦੋਂ ਕੋਈ ਘਰ ਫੰਕਸ਼ਨ ਹੁੰਦਾ ਸੀ ਉਹਨੂੰ ਪਰੇ ਰੱਖਿਆ ਜਾਂਦਾ ਸੀ ਕਾਰਡੀਨਲ ਪ੍ਰੀਚਰ ਆ ਮਡੀਵਲ ਹਿੰਦੂ ਸੁਸਾਇਟੀ ਦਾ ਤੁਲਸੀਦਾਸ ਗੁਸਾਈ ਉਹਨੇ ਇੱਕ ਕਿਤਾਬ ਲਿਖੀ ਆ ਰਾਮਚਰਿਤ ਮਾਨਸ ਉਹਦੇ ਵਿੱਚ ਵੁਮੈਨ ਨੂੰ ਵੀ ਆਈ ਐਮ ਸੋਰੀ ਟੂ ਸੇ ਡਿਗਰੇਡ ਕੀਤਾ ਕਹਿੰਦਾ ਢੋਲ ਗਵਾਰ ਸ਼ੂਦਰ ਪਸ਼ੂ ਔਰ ਨਾਰੀ ਸਕਲ ਤਾਰਨ ਕੇਵਕਾਰੀ ਦੇ ਆਰ ਰਿਕੁਆਇਰਡ ਟੂ ਬੀ ਕਾਸਟੀਗੇਟਡ ਇਸ ਤੋਂ ਬਿਨਾਂ ਅਸੀਂ ਦੇਖਦੇ ਹਾਂ ਕਿ ਭਗਤ ਨਾਮਦੇਵ ਨੇ ਵੁਮੈਨ ਨੂੰ ਲਾਈਕ ਅਦਰ ਜਿਹੜੇ ਆ ਟੂ ਬੀ ਗਿਵਨ ਇਨ ਚੈਰਿਟੀ ਅੱਜ ਦੀ ਡੇਟ ਚ ਵੀ ਕਹਿੰਦੇ ਆ ਕੰਨਿਆਦਾਨ ਬੜਾ ਭੈੜਾ ਸ਼ਬਦ ਆ ਜਿਹੜਾ ਦਾਨ ਕਿਸ ਚੀਜ਼ ਦਾ ਕਰਨਾ ਅੱਛਾ ਮਟੀਰੀਅਲ ਸੁਸਾਇਟੀ ਦੀ ਅਸੀਂ ਗੱਲ ਕਰਦੇ ਹਾਂ ਕਿ ਇਸਲਾਮ ਦੀ ਪੈਦਾਇਸ਼ ਤੋਂ ਪਹਿਲਾਂ 7ਵੀਂ ਸਦੀ ਦੇ ਵਿੱਚ ਇਸਲਾਮ ਮੱਕੇ ਪੈਦਾ ਹੋਇਆ ਉਸ ਤੋਂ ਪਹਿਲਾਂ ਵੁਮੈਨ ਦਾ ਜਿਹੜੀ ਸੀ ਲੋਕਸ ਆਫ ਵੁਮੈਨ ਵਾਜ ਵੈਰੀ ਵੈਰੀ ਪਿਟੀਏਬਲ ਦੇ ਵਰ ਟ੍ਰੀਟਡ ਨਾਟ ਬੈਟਰ ਦੈਨ ਐਨੀਮਲ ਕ੍ਰੀਚਰਸ ਉਹਨਾਂ ਨੂੰ ਖਰੀਦਿਆ ਜਾਂਦਾ ਸੀ ਵੀ
ਉਹਨਾਂ ਨੂੰ ਗੁਲਾਮਾਂ ਦੀ ਤਰ੍ਹਾਂ ਰੱਖਿਆ ਜਾਂਦਾ ਸੀ। ਇੱਕ ਆਦਮੀ ਕਿੰਨੀਆਂ ਸ਼ਾਦੀਆਂ ਕਰ ਸਕਦਾ ਸੀ ਜਾਂ ਵਾਇਫ ਰੱਖ ਸਕਦਾ ਸੀ, ਕੋਈ ਲਿਮਿਟ ਨਹੀਂ ਸੀ ਇਸਲਾਮ ਦੇ ਆਉਣ ਤੋਂ ਪਹਿਲਾਂ ਇਨ ਅਰੇਬੀਆ ਦੇ ਵਿੱਚ। ਪੋਲੈਂਡਰੀ, ਪੋਲੀਗਾਮੀ, ਪ੍ਰੋਸਟੀਟਿਊਸ਼ਨ, ਇਹ ਕਾਮਨ ਜਿਹੜੀਆਂ ਸੋਸ਼ਲ ਈਵਲ ਸੀ ਉਸ ਵੇਲੇ। ਔਰ ਵੂਮੈਨ ਦਾ ਬਿਹੇਵੀਅਰ ਜਿਹੜਾ ਜਾਂ ਮੂਵਮੈਂਟ ਸਟ੍ਰਿਕਟਲੀ ਕੰਟਰੋਲ ਕੀਤੀ ਜਾਂਦੀ ਸੀ। ਉਹਦੀ ਫਰਟੈਲਿਟੀ ਟੈਸਟ ਕਰਨ ਦੇ ਡਿਫਰੈਂਟ ਡਿਫਰੈਂਟ ਤਰੀਕੇ ਕੀਤੇ ਜਾਂਦੇ, ਉਹਨੂੰ ਮਾਰ ਵੀ ਦਿੱਤਾ ਜਾਂਦਾ ਸੀ। ਜਦੋਂ ਪ੍ਰੋਫਿਟ ਮੁਹੰਮਦ ਦਾ ਪੀਰੀਅਡ ਆ ਗਿਆ ਵਿਦ ਦੀ ਐਡਵੈਂਟ ਆਫ ਪ੍ਰੋਫਿਟ ਮੁਹੰਮਦ, ਤੇ ਅਰਬੀਆਂ ਦੇ ਵਿੱਚ ਸਟੇਟਸ ਆਫ ਵੂਮੈਨ ਕਾਫੀ ਹੱਦ ਤੱਕ ਜਿਹੜਾ ਸੀ ਇੰਪਰੂਵ ਹੋ ਗਿਆ। ਉਹ ਦੇਵਰ ਪਰਮਿਟਡ ਟੂ ਰੀਡ ਸਕ੍ਰਿਪਚਰਸ, ਦੇਵਰ ਆਲਸੋ ਇੰਟਾਈਟਲ ਟੂ ਹੋਲਡ ਪ੍ਰੋਪਰਟੀ, ਕੰਪਲੀਟ ਸੋਸ਼ਲ ਪੈਰਿਟੀ ਅਜੇ ਵੀ ਪਰੇ ਸੀ। ਲੇਕਿਨ ਕੁਰਾਨ ਦੇ ਵਿੱਚ ਤਾਂ ਕਲੀਅਰ ਕਿਹਾ ਗਿਆ ਵਾ ਕਿ ਇਸਤਰੀ ਦੀ ਹਾਲਤ ਬਾਰੇ ਕੀ ਇਕੁਆਲਿਟੀ ਹੋਏਗੀ ਦੋਨਾਂ ਦੇ ਵਿੱਚ ਬਿਟਵੀਨ ਦਾ ਸੈਕਸਿਸ। ਔਰ ਵੂਮੈਨ ਕੁਰਾਨ ਦੇ ਵਿੱਚ ਕਿਹਾ ਗਿਆ ਵਾ ਆਪਣੇ ਹਸਬੈਂਡ ਵੱਲ ਉੱਦਾਂ ਦਾ ਹੀ ਵਤੀਰਾ ਕਰੇਗੀ ਜਿਸ ਤਰ੍ਹਾਂ ਦਾ ਹਸਬੈਂਡ ਉਹਨੇ ਵਤੀਰਾ ਕਰਦਾ ਵਾ। ਕੁਰਾਨ ਦੇ ਚੈਪਟਰ 11 ਤੇ ਆਇਤ 228 ਤੇ ਇਹ ਲਿਖਿਆ ਗਿਆ ਵਾ। ਇਸ ਤੋਂ ਬਿਨਾਂ ਅਸੀਂ ਦੇਖਦੇ ਹਾਂ ਮੰਦਨ ਲਾ ਜਿਹੜਾ ਡਿਕਲੇਅਰ ਕਰਦਾ ਇਕੁਆਲਿਟੀ ਬਿਟਵੀਨ ਦਾ ਮੈਰਿਡ ਪਾਰਟੀਜ਼, ਇਟ ਵੁੱਡ ਬੀ ਦਾ ਰੈਗੂਲੇਟਿੰਗ ਪ੍ਰਿੰਸੀਪਲ ਆਫ ਆਲ ਡੋਮੈਸਟਿਕ ਰਿਲੇਸ਼ਨਸ਼ਿਪਸ, ਫਰਟੈਲਿਟੀ ਟੂ ਦੀ ਮੈਰਿਜ ਬੈੱਡ ਇਜ਼ ਇਨਕਲਕੇਟਡ ਔਨ ਬੋਥ ਸਾਈਡ, ਜੇ ਵਫ਼ਾਦਾਰੀ ਆ ਦੋਨਾਂ ਦੇ ਪਾਸੇ ਹੋਊਗੀ ਕੁਰਾਨ ਦੇ ਵਿੱਚ ਲਿਖਿਆ ਵਾ। ਜੇ ਅਨਫੇਥਫੁਲਨੈਸ ਆ ਫਿਰ ਸੇਮ ਕੰਸੀਕੁਐਂਸਿਸ ਹੋਣਗੇ, ਜਿਸ ਤਰ੍ਹਾਂ ਆਦਮੀ ਦੇ ਕੰਸੀਕੁਐਂਸਿਸ ਆ ਇਸ ਤਰ੍ਹਾਂ ਔਰਤ ਦੇ ਕੰਸੀਕੁਐਂਸਿਸ ਹੋਣਗੇ। ਲੇਕਿਨ ਇੱਕ ਥਾਂ ਤੇ ਲਿਖਿਆ ਵਾ ਸੁਰਾ 4 ਦੇ ਵਿੱਚ ਅਨਾਈ 88 ਦੇ ਵਿੱਚ ਕਿ ਹਸਬੈਂਡ ਨੂੰ ਹੱਕ ਦਿੱਤਾ ਗਿਆ ਕਿ ਆਪਣੀ ਔਰਤ ਨੂੰ ਕਰੈਕਟ ਕਰਨ ਦਾ ਲਈ, ਚਾਈਲਡ ਦੋਸ ਹੂਜ਼ ਰਿਫਰੈਕਟਰੀਨੈਸ ਯੂ ਹੈਵ ਕੌਜ਼ ਟੂ ਫੀਅਰ, ਕਿਸ ਤਰ੍ਹਾਂ ਕਰਨਾ ਅੱਗੇ ਜਿਹੜਾ ਲਿਖਿਆ ਗਿਆ ਮਾਰਕੁੱਟ ਕਰ ਸਕਦਾ ਵਾ, ਇੱਥੇ ਇਹ ਵੀ ਲਿਖਿਆ ਗਿਆ। ਸੋ ਸਟ੍ਰਿਕਟ ਲੈਗਸਲੇਸ਼ਨ ਜਿਹੜੀ ਆ ਨਾ ਕੁਰਾਨ ਦੀ, ਮੁਹੰਮਦਨ ਲਾ ਦੀ, ਉਹ ਬੇਟਾ ਅਸੀਂ ਦੇਖਦੇ ਹਾਂ ਕਿ ਉਹ ਅਨਸਿਵਲਾਈਜ਼ਡ ਟ੍ਰਾਈਬਸ ਦੇ ਵਿੱਚ ਜਾਂ ਵਾਈਲਡ ਤੇ ਨਹੀਂ ਲਾਗੂ ਹੁੰਦੀਆਂ ਸੀ। ਜਿਹੜੀਆਂ ਵਾਈਲਡ ਟ੍ਰਾਈਬ ਆ, ਅਨਸਿਵਲਾਈਜ਼ਡ ਟ੍ਰਾਈਬ ਆ, ਫਾਰ ਅਫਰੀਦੀ, ਯੂਸਫ ਜਾਈ, ਇਹਨਾਂ ਦੇ ਵਿੱਚ ਤਾਂ ਅਸੀਂ ਦੇਖਦੇ ਹਾਂ ਸ਼ੀ ਇਜ਼ ਫ੍ਰੀ ਐਜ ਵਾਈਲਡ ਗੋਟਸ ਔਨ ਦਾ ਮਾਊਂਟੇਨ ਟੋਪਸ, ਜਿੱਦਾਂ ਭੇਡਾਂ ਬੱਕਰੀਆਂ ਮਾਊਂਟੇਨ ਤੇ ਫਿਰਦੀਆਂ, ਇਸ ਤਰ੍ਹਾਂ ਔਰਤ ਨੂੰ ਉਹਨੇ ਕੰਪੇਅਰ ਕੀਤਾ। ਅਫਰੀਦੀਜ਼ ਦੀ ਅਸੀਂ ਗੱਲ ਲੈ ਲਈਏ ਇਨ ਅਫਗਾਨ ਹਿਲਸ, ਫੋਰ ਐਗਜ਼ਾਮਪਲ ਵੂਮਨ ਰੋਮ ਵਿਦਾਊਟ ਪ੍ਰੋਟੈਕਸ਼ਨ ਫਰੋਮ ਹਿਲ ਟੂ ਹਿਲ ਐਂਡ ਆਰ ਇੰਗੇਜ ਇਨ ਟੈਂਡਿੰਗ ਕੈਟਲ ਐਂਡ ਅਦਰ ਐਗਰੀਕਲਚਰ ਪਰਸਿਊਟਸ, ਜੇ ਹਸਬੈਂਡ ਚੰਗੀ ਤਰ੍ਹਾਂ ਨਹੀਂ ਉਹਨਾਂ ਨੂੰ ਟ੍ਰੀਟ ਕਰਦਾ ਫਿਰ ਉਹ ਦੌੜ ਸਕਦੀ ਆ ਵੀ ਜਾਂ ਡਿਵੋਰਸ ਲੈ ਸਕਦੀ ਜਾਂ ਦੌੜ ਸਕਦੀ ਆ ਫਿਰ ਕਿਸੇ ਹੋਰ ਟ੍ਰਾਈਬ ਦੇ ਵਿੱਚ ਵੀ ਜਾਂਦੀ, ਔਰ ਅਫਰੀਦੀ ਟ੍ਰਾਈਬ ਦੇ ਵਿੱਚ ਜੇ ਔਰਤ ਦੌੜ ਵੀ ਜਾਂਦੀ ਆ ਦੂਜੀ ਟ੍ਰਾਈਬ ਦੇ ਵਿੱਚ ਚਲ ਜਾਂਦੀ, ਉਹਨਾਂ ਦੇ ਝਗੜੇ ਵਗੈਰਾ ਜਿਹੜੇ ਨਹੀਂ ਹੁੰਦੇ। ਸੋ ਮੁਸਲਿਮ ਸੁਸਾਇਟੀ ਦੇ ਵਿੱਚ ਕੁਛ ਐਸੀਆਂ ਰਸਮਾਂ ਵਾ ਜਿਹੜੀ 21st ਸੈਂਚਰੀ ਦੇ ਵਿੱਚ ਮਾਡਰਨ ਸੁਸਾਇਟੀ ਦੇ ਵਿੱਚ ਰੂਡ ਸਾਨੂੰ ਲੱਗਦੀਆਂ ਵਾ, ਜਿੱਦਾਂ ਟ੍ਰਿਪਲ ਤਲਾਕ ਆ, ਹੁਣ ਤਾਂ ਗਵਰਨਮੈਂਟ ਨੇ ਸਟ੍ਰਕ ਡਾਊਨ ਕਰ ਦਿੱਤਾ, ਇਟ ਹੈਜ਼ ਬੀਨ ਡਿਕਲੇਅਰਡ ਅਨਕਨਸਟੀਟਿਊਸ਼ਨਲ। That demons woman. Holy Quran ਦੇ ਵਿੱਚ ਵੂਮੈਨ ਆਦਮੀ ਨੂੰ ਡਿਵੋਰਸ ਲੈਣ ਦਾ ਹੱਕ ਆ, ਔਰ ਜਿੱਦਾਂ ਹਿੰਦੂ ਸਮਾਜ ਦੇ ਵਿੱਚ ਮੈਰਿਜ ਦੀ ਆ ਜੀ ਸੈਂਕਟੀਫਾਈਡ, ਇੱਦਾਂ ਮੁਸਲਿਮ ਸਮਾਜ ਦੇ ਵਿੱਚ ਨਹੀਂ ਹੈਗੀ। ਔਰ ਵੂਮੈਨ ਵੀ ਸੈਪਰੇਸ਼ਨ ਲੈ ਸਕਦੀ, ਉਹਨੂੰ ਖੁੱਲਾ ਕਹਿੰਦੇ ਸੀ, ਕਹਿੰਦੇ ਆ ਵੂਮੈਨ ਆਪਣਾ ਪਰਦੇ 'ਚ ਵੀ ਰਹੇਗੀ ਜਾਂ ਬੁਰਕੇ 'ਚ ਰਹੇਗੀ। ਕਈ ਸਕਾਲਰ ਕਹਿੰਦੇ ਕਿ ਬੁਰਕਾ ਕਿਉਂ ਕੀਤਾ, ਟੂ ਪ੍ਰੋਟੈਕਟ ਦਾ ਪ੍ਰੀਸ਼ੀਅਸ ਵੂਮੈਨ ਫਰੋਮ ਦੀ ਨੋਟਰੀਸ਼ੀਅਸ ਸੋਸਾਇਟੀ। ਲੇਕਿਨ ਬੁਰਕਾ ਅੱਜ ਦੀ ਡੇਟ ਦੇ ਵਿੱਚ ਔਰਥੋਡਾਕਸ ਸਿੰਬਲ ਆ। ਵੂਮੈਨ ਜਿਹੜਾ ਵਾ ਅਸੀਂ ਦੇਖਦੇ ਹਾਂ ਬੁਰਕੇ ਦੇ ਵਿੱਚ ਅੱਛੀ ਪੋਜੀਸ਼ਨ 'ਚ ਨਹੀਂ ਲੱਗਦੀ। ਇਸ ਤੋਂ ਬਿਨਾਂ ਅਸੀਂ ਦੇਖਦੇ ਹਾਂ ਕਿ ਵੂਮੈਨ 'ਤੇ ਇਹ ਵੀ ਪਾਬੰਦੀ ਲਾਈ ਹੈ ਕਿ ਜਦੋਂ ਉਹ ਟਰੈਵਲ ਕਰੇਗੀ ਸ਼ੀ ਵੁੱਡ ਬੀ ਦਾ ਕੰਪਨੀ ਉਹ ਮਹਿਰਮ ਵੀ ਉਹਦਾ ਮੇਲ ਰਿਲੇਟਿਵ ਹੋਏਗਾ। ਅੱਛਾ, ਲੇਕਿਨ ਇਹ ਪ੍ਰੈਕਟਿਸ ਅੱਜ ਕੱਲ੍ਹ ਦੇ ਵਿੱਚ ਛੱਡੀ ਜਾ ਰਹੀ ਆ। ਮੇਰੀ ਯੂਨੀਵਰਸਿਟੀ 'ਚ ਬੜੀਆਂ ਲੜਕੀਆਂ ਮੁਸਲਿਮ ਪੜ੍ਹਦੀਆਂ ਵਾ ਔਰ ਕੋਈ ਬੁਰਕਾ ਵਗੈਰਾ ਨਹੀਂ ਲੈਂਦੀਆਂ, ਇਸ ਤੋਂ ਕੁਛ ਲੈਂਦੀਆਂ ਵੀ ਆ ਬੁਰਕਾ ਵਗੈਰਾ। ਇਸ ਤੋਂ ਬਿਨਾਂ ਅਸੀਂ ਦੇਖਦੇ ਸਾਊਦੀ ਅਰਬ ਦੇ ਵਿੱਚ ਜੂਨ 2018 ਤੋਂ ਪਹਿਲਾਂ ਇਸਤਰੀ ਜਿਹੜੀ ਕਾਰ ਨਹੀਂ ਚਲਾ ਸਕਦੀ ਸੀ,
चार्ज की लाते सी इस्त्री दे भी जेड़े के इट वुड प्रमोट प्रोमिस्क्यूटी और इस तो बिना असी देखते हैं ये रीसेंटली जेड़ा परमिट उन्होंने जेड़ा किया गया। अच्छा इस तो बिना वह बुरके च रहेगी सऊदी अरब दे विच ये अजे भी हैगी आ तुसी आपां देखते हैं पाकिस्तान में मलाला यूसुफ आई कबीले की एक्टिविस्ट फीमेल एजुकेशन दे से सी शी वाज शॉट एट। तालिबान दे विच देखो आप अफगानिस्तान देखते तालिबान दे विच वूमन की किन्नी माड़ी हालत है और मिक्सड जिहड़ा सैक्स वर्कर प्लेस आ उत्थे वो काम नहीं कर सकदियां क्यों वो की क्लेम करते हैं कहते इट इज अ ब्रीच ऑफ पर्दा इट इज ब्रीच ऑफ शरिया लॉ टू प्रूव इन दा मसाला मसाला होंदा मॉस्क दे सामने जेड़ा बेड़ा होंदा उते उते जेड़े वा देवर शुड नॉट बी दे शुड नॉट बी सेपरेटेड बाय ए बैरियर दे शुड बी अलाउ इन फ्रंट एंड इन मिक्स जेंडर कंग्रीगेशन लाइंस। जे मक्के दे विच भी जदों उदा चक्कर लांदे आ काबे दा उते वुमेन इस्त्री इकट्ठे जा सकदे आ जां सेक्रेड मॉस्क जिहड़ियां वर्डदियां उत्थे इकट्ठे जा सकते आ इह क्यों नहीं जा सकते इहदी कंटेंशन उन्होंने इह कही। अच्छा कुरान ते हदीस दे विच किते नहीं लिखिया कि इस्त्री जिहड़ी आ मॉस्क दे विच नहीं जा सकती। एक जिहड़ा सैकंड खलीफा सी उमर उहदे वेले इह होई कि नमाज जिहड़ी आ ना नमाज जिहड़ी आ इखलासे नीयत आ कि प्योरिटी ऑफ इंटेंशन जिहड़ी होनी चाहीदी आ। लेकिन की होया कि सैकंड खलीफा उमर दे वेले और दो हसबेंड वाइफ जिहड़े मॉस्क दे विच गए उन्होंने कोई शरारत वगैरह जिहड़ी कीती उस करके फिर जिहड़ा उन्होंने एक धार्मिक ऑर्डर कर दिता। लेकिन इट वॉज नॉट स्ट्रिक्टली प्रोहिबिटेड इट वॉज नैवर ए स्टर्न ऑर्डर। लेकिन अज तक वूमेन जिहड़ी आ और आदमी तुसीं आपां ट्रिब्यून दे विच जां किसी भी अखबार दे विच देखदे आ जदों वह नमाज़ दा करदे आ ते उत्थे सिर्फ आदमी बैठे होंदे मुस्लिम लेडीज़ नहीं बैठी होंदी। लेकिन मडीवियल पीरियड के भी आउटस्टैंडिंग एबिलिटी आ रही है मुस्लिम भी और हिंदू औरतें भी है। राणी दुर्गावती गोंडवाना की राणी करमावती मीराबाई ताराबाई तो नूरजहां मुमताज चांद बीबी जहां आरा रोशन आरा इन्होंने इंपोर्टेंट रोल जरा सोसायटी के होर धर्मां की भी जो मैं गल करा ज्यूश की हूँ मैं गुरु नानक आने लगा वो तो मिनट लवागा ते उस तो बाद असी देखते हैं कि होर धर्मां ज्यूश रिलीजन दे विच ते जिहड़े प्रेयर शाल आ उन्हों तलत कहिंदे आ और जिहड़ा स्पैशल हैड कवरिंग हुंदी उन्हों कपाह कहिंदे आ। वूमन आर नॉट अलाउड टू बीयर दैट जे प्रेयर कर रही है पाने पौगे वूमन आर नॉट अलाउड ईवन तोरा उन्हां दी रिलीजियस बुक आ दे वर नॉट अलाउड टू इंटरप्रैट इट। उन्हां दे स्पिरिचुअल जिहड़े लीडर्स आ रेबीज आ कैंटर्स आ सेमिनरी प्रेजिडेंट्स आ वूमेन नहीं जा सकदियां और नहीं बन सकदियां। इस तो बिना ज्यूस जिहड़े आ जेकर ज्यूस कोई मर जांदा वा तो वूमेन जिहड़ी फ्यूनरल ते नहीं जा सकदी। सो इस तरह असीं देखते हैं कि जे डिवोर्स भी लेना वा ना वो दैट डीलिंग्स कैन ओनली बी इनिशिएटेड बाई हसबेंड ओनली। सो इस तरह असी कह सकते हैं कि वूमेन नू ज्यूश रिलीजन दे विच भी जिहड़ा सोसाइटी दे विच भी अच्छा जिहड़ा स्टेटस नहीं मिलिया। महात्मा बुद्धा बुद्ध धर्म दे विच ही वाज नॉट इन फेवर ऑफ अलाउइंग वूमेन टू एंटर मोनास्टीज फाइनली जदों उते प्रेशर पिया तो उन्हें अलाउ किया। लेकिन उहदे विच एक कंडीशन ये रख दिती गई आ कि नंस मस्ट सलूट ए मॉन्क एंड नैवर अब्यूज और डिसओबे हिम और वो उत्थे नहीं जाणगियां जिथे मॉन्क्स नहीं होंगे। अपने क्रिश्चियन सोसाइटी की गल करते हैं पहला उत्थे भी सैकंड रेट ट्रीटमेंट आ। हैनरी सिक्स ने बाइबल रीडिंग जिहड़ा वूमेन द्वारा बंद कर दिता गया सी। अच्छा एक 587 AD दे विच धर्म के बंदियां दी एक मीटिंग की गई उहदे ते इह डिस्कस किया गया वूमेन को ट्रुथ वी कंसिडर ह्यूमन बीइंग्स और नॉट। 1964 तक
ਈਵਨ ਯੂਨੀਵਰਸਿਟੀ ਕੈਂਬਰੇਜ ਯੂਨੀਵਰਸਿਟੀ ਆਫ ਆਕਸਫੋਰਡ ਦੇ ਵਿੱਚ ਮੇਲ ਐਂਡ ਫੀਮੇਲ ਸਟੂਡੈਂਟਸ ਵਰ ਨਾਟ ਗਿਵਨ ਦ ਸੇਮ ਰਾਈਟਸ। ਅਸੀਂ ਸਵਿਟਜ਼ਰਲੈਂਡ ਦੀ ਗੱਲ ਜਿਹੜੀ ਕਰ ਲੈਂਦੇ ਹਾਂ, ਸਵਿਟਜ਼ਰਲੈਂਡ ਦੇ ਵਿੱਚ 1971 ਦੇ ਵਿੱਚ ਵੋਟਾਂ ਦਾ ਹੱਕ ਦਿੱਤਾ ਗਿਆ। ਸੈਲਰੀ ਦੀ ਪੈਰਿਟੀ ਦੀ ਗੱਲ ਕਰਦੇ, ਕਲਿੰਟਨ ਨੇ ਜਦੋਂ ਪ੍ਰੈਜੀਡੈਂਟ ਦੀ ਇਲੈਕਸ਼ਨ ਜਿਹੜੀ ਲੜੀ ਅਮਰੀਕਾ ਦੇ ਵਿੱਚ, ਆ ਹੁਣ ਦੀਆਂ ਜੇ ਕੱਲ੍ਹ ਦੀਆਂ ਗੱਲਾਂ, ਉਹਨੂੰ ਕਿਹਾ ਕਿ ਵੂਮੈਨ ਨੂੰ ਸੈਲਰੀ ਉਹਨਾਂ ਦੇ ਬਰਾਬਰ ਜਿਹੜੀ ਦਿੱਤੀ ਜਾਊਗੀ। ਜੇ ਜੈਨ ਧਰਮ ਦੇ ਦਿਗੰਬਰਾ ਸਿੱਖ ਦੀ ਅਸੀਂ ਗੱਲ ਕਰਦੇ ਹਾਂ, ਉਹ ਕਹਿੰਦੇ ਔਰਤ ਇੱਕ ਔਰਤ ਦੇ ਤੌਰ ਤੇ ਸਾਲਵੇਸ਼ਨ ਮੋਕਸ਼ ਨਹੀਂ ਮਿਲੇਗਾ। ਕਦੋਂ ਮਿਲੇਗਾ? ਜਦੋਂ ਉਹ ਦੁਬਾਰਾ ਜਨਮ ਆਦਮੀ ਦੇ ਤੌਰ ਤੇ ਲਏ। ਲੇਕਿਨ ਸਿੱਖ ਧਰਮ ਦੀ ਆਪਾਂ ਜਦੋਂ ਗੱਲ ਕਰਦੇ ਹਾਂ, ਬਾਬੇ ਨਾਨਕ ਦੇ ਧਰਮ ਦੀ ਜਿਹੜੀ ਗੱਲ ਕਰਦੇ ਹਾਂ, ਉੱਥੇ ਜਿਹੜੀ ਔਰਤ ਨੂੰ ਬਰਾਬਰ ਦਾ ਦਰਜਾ ਜਿਹੜਾ ਦਿੱਤਾ ਗਿਆ। ਐਟ ਦੀ ਐਡਵੈਂਟ ਆਫ ਗੁਰੂ ਨਾਨਕ, ਡਾਰਕ ਕਲਾਊਡਸ ਆਫ ਸੋਸ਼ਲ ਇਲਸ ਵਰ ਹੋਵਰਿੰਗ। ਜਦੋਂ ਬਾਬਾ ਨਾਨਕ ਦਾ ਜਨਮ ਹੋਇਆ ਜਾਂ ਐਡਵੈਂਟ ਉਹਨਾਂ ਦਾ ਹੋਇਆ, ਤਾਂ ਉਸ ਵੇਲੇ ਅਸੀਂ ਕਹਿੰਦੇ ਹਾਂ ਕਿਸ ਤਰ੍ਹਾਂ ਦਾ ਸਮਾਜ ਸੀ? ਊਟ ਅਮਾਮ ਸੱਚ ਚੰਦਰਮਾ ਦਿਸੇ ਨਹੀਂ, ਦਿਸੇ ਨਾਹੀਂ ਕਿ ਚੜਿਆ। ਦੇਰ ਵਰ ਡਾਰਕ ਨਾਈਟ ਆਫ ਫਾਲਸਹੁੱਡ ਐਂਡ ਦ ਮੂਨ ਆਫ ਟਰੁੱਥ ਵਾਜ਼ ਨਾਟ ਵਿਜ਼ੀਬਲ ਐਂਡ ਵੂਮੈਨ ਐਂਡ ਸ਼ੁਦਰਾਜ਼ ਵਰ ਟ੍ਰੈਂਪਲਡ ਅਪੋਨ, ਦੇ ਵਰ ਸਵੀਅਰਲੀ ਡੈਗਰੇਟਡ। ਸੋਸ਼ਲ ਸਟਰਕਚਰ ਨੇ ਉਹਨਾਂ ਨੂੰ ਓਪਰੈਸ ਜਿਹੜਾ ਕਰ ਦਿੱਤਾ ਸੀ। ਤੇ ਬਾਬਾ ਨਾਨਕ ਜਿਹੜਾ, ਗੁਰੂ ਨਾਨਕ ਦੇਵ ਕੇਮ ਆਊਟ ਐਜ਼ ਦਾ ਮਸੀਹਾ ਫੋਰ ਦੀ ਅਪਲਿਫਟਿੰਗ ਆਫ ਵੂਮੈਨ ਐਂਡ ਬਰੋਕ ਦਾ ਸ਼ੈਕਲਸ ਆਫ ਮੈਨ ਮੇਡ ਨੋਸ਼ਨ ਆਫ ਇਨਫੋਰਟੀ ਆਫ ਵੂਮੈਨ। ਜਿਹੜਾ ਵੂਮੈਨ ਨੂੰ ਇਨਫੀਰੀਅਰ ਬਣਾਇਆ, ਉਹ ਬੰਦੇ ਨੇ ਬਣਾਇਆ ਸੀ। ਤੇ ਬਾਬੇ ਨਾਨਕ ਨੇ ਉਹ ਜਿਹੜਾ ਸੀ ਨਾ, ਉਹ ਭਰਮ ਤੋੜਨ ਦੀ ਜਿਹੜੀ ਆ ਤਹੀਆ ਕੀਤਾ। ਹੀ ਪ੍ਰੋਟੈਸਟਡ ਅਗੇਂਸਟ ਦੀਅਰ ਲੌਂਗ ਸਬਜੂਗੇਸ਼ਨ। ਸਕ੍ਰਿਪਚੁਰਲ ਪੈਸ਼ਨ ਸਾਡੇ ਕੋਲ ਆ ਜਿਹੜੀ ਬਾਣੀ ਦੀਆਂ, ਹਾਈਲਾਈਟਿੰਗ ਵੂਮੈਨ ਰਾਈਟਸ, ਇਕੁਅਲ ਐਕਸੈਸ ਟੂ ਲਿਬਰੇਸ਼ਨ, ਅਲੋਂਗ ਵਿਦ ਇੰਜੈਕਸ਼ਨਸ ਅਗੇਂਸਟ ਵੂਮੈਨ ਇੰਪਿਉਰਿਟੀ। ਤੇ ਬਾਬੇ ਨਾਨਕ ਨੇ ਸਭ ਤੋਂ ਪਹਿਲਾਂ ਤਾਂ ਸੰਗਤ ਜਿਹੜੀ ਆ, ਸੰਗਤ ਸਿਸਟਮ ਜਿਹੜਾ ਚਲਾਇਆ ਵੀ, ਔਰ ਸੰਗਤ ਸਿਸਟਮ ਦੇ ਵਿੱਚ ਵੂਮੈਨ ਜੁਆਇੰਡ ਇਨ ਕੋਰਸ ਇਨ ਸਿੰਗਿੰਗ ਹਾਈਮਨਸ। ਫਿਰ ਵੀ ਲੰਗਰ ਸਿਸਟਮ, ਸੰਗਤ ਚ ਔਰਤ ਵੀ ਬੈਠਣੀ ਆ, ਆਦਮੀ ਨੇ ਵੀ ਬੈਠਣਾ। ਲੰਗਰ ਸਿਸਟਮ ਫੋਰ ਲੰਗਰ ਮੈਨ ਬਰੋਡ ਪ੍ਰੋਵੀਜ਼ਨ ਐਂਡ ਫਿਊਲ ਵੁੱਡ ਵਾਈਲ ਵੂਮੈਨ ਕੁਕਡ ਫੂਡ ਐਂਡ ਮੈਨ ਐਂਡ ਵੂਮੈਨ ਬੋਥ ਸਰਵਡ ਮੀਲਸ ਟੂ ਦੀ ਪੰਗਤ। ਸੋ ਇਸ ਤਰ੍ਹਾਂ ਜਿਹੜਾ ਇਹ ਜਿਹੜੇ ਜਿਹੜਾ ਦਾਇਰਾ ਸੀ ਨਾ ਬਾਬੇ ਨਾਨਕ ਨੇ ਤੋੜਨ ਦੀ, ਦੀ ਸਿਸਟਮ ਵਾਜ਼ ਇਨੀਸ਼ੀਏਟਡ ਐਟ ਕਰਤਾਰਪੁਰ ਬਾਈ ਗੁਰੂ ਨਾਨਕ ਦੇਵ। ਐਂਡ ਈਵਨ ਇਕੁਆਲਿਟੀ, ਗੁਰੂ ਨਾਨਕ ਦੇਵ ਮੇਡ ਸਪੈਸ਼ਲ ਕੇਅਰ ਟੂ ਗਿਵ ਵੂਮੈਨਸ ਪੋਜੀਸ਼ਨ ਆਫ ਇਕੁਆਲਿਟੀ ਵਿਦ ਮੈਨ ਇਨ ਮੈਟਰਸ ਆਫ ਰਿਲੀਜੀਅਸ ਐਸ ਵੈਲ ਐਸ ਮੁੰਡੇਨ। ਇਕੁਆਲਿਟੀ ਆਫ ਵੂਮੈਨ ਵਾਜ਼ ਦਾ ਪਲੈਂਕ ਇਨ ਦਾ ਸੋਸ਼ਲ ਆਈਡੀਓਲੋਜੀ ਆਫ ਗੁਰੂ ਨਾਨਕ। ਸਿੱਖ ਗੁਰੂਆਂ ਨੇ ਦੋ ਤਰ੍ਹਾਂ ਤਰੀਕਾ ਬਣਾਇਆ ਜੈਂਡਰ ਇਸ਼ੂ ਨੂੰ ਡੀਲ ਕਰਨ ਦਾ। ਇੱਕ ਤਾਂ ਉਹਨਾਂ ਨੇ ਜਿਹੜਾ ਪੋਜ਼ਿਟਿਵ ਐਟੀਚਿਊਡ ਜਿਹੜਾ ਵੂਮੈਨ ਦੇ ਪ੍ਰਤੀ ਲਿਆ, ਉਹਦਾ ਸਟੇਟਸ ਉੱਪਰ ਲੈਣ ਦੇ ਲਈ, ਉੱਪਰ ਚੁੱਕਣ ਦੇ ਲਈ। ਦੂਜਾ, ਉਹ ਰਿਲੀਜੀਅਸ ਪ੍ਰੈਕਟਿਸ, ਉਹ ਸੋਸ਼ਲ ਪ੍ਰੈਕਟਿਸ ਜਿਹੜੀ ਉਹਨੂੰ ਡਾਊਨ ਕਰਦੀਆਂ ਸੀ, ਉਹਨਾਂ ਨੂੰ ਉਹਨਾਂ ਨੇ ਕੰਡੈਮ ਕੀਤਾ। ਐਂਡ ਗੁਰੂ ਨਾਨਕ ਡਿਕਲੇਅਰਡ ਵੂਮੈਨ ਮਸਟ ਬੀ ਰਿਸਪੈਕਟਡ ਐਜ਼ ਦੇ ਆਰ ਦਾ ਸੋਰਸ ਆਫ ਹਿਊਮੈਨਿਟੀਜ਼ ਫਿਜ਼ੀਕਲ ਐਗਜ਼ਿਸਟੈਂਸ, ਔਰ ਵੂਮੈਨ ਇਜ਼ ਦਾ ਕ੍ਰੀਏਟਰ ਆਫ ਇੰਟਾਇਰ ਸੋਸ਼ਲ ਸਟਰਕਚਰ। ਬਾਬਾ ਨਾਨਕ 1521 ਦੇ ਵਿੱਚ ਅਹਿਮਦਾਬਾਦ ਸੀ, ਬਾਬਰ ਨੇ ਜਿਹੜਾ ਹਮਲਾ ਕੀਤਾ, ਤੇ ਜਦੋਂ ਔਰਤਾਂ ਤੇ ਬਹੁਤ ਜ਼ੁਲਮ ਕੀਤਾ ਗਿਆ ਬਾਬਰ ਦੁਆਰਾ, ਅਪਾਰਟ ਫਰੋਮ ਦੈਟ, ਗੁਰੂ ਨਾਨਕ ਅਪਹੈਲਡ ਦਾ ਸੋਸ਼ਲ ਸਟੇਟਸ ਆਫ ਵੂਮੈਨ। ਸਟ੍ਰਾਈਕਿੰਗ ਵਾਜ ਹਿਜ ਐਡਵੋਕੇਸੀ ਆਫ ਵੂਮੈਨ ਰਾਈਟਸ। ਫਾਰ ਐਗਜ਼ਾਮਪਲ,
Granik showered praise on the dignity of woman and remonstrance to a man who reviled the female sex. Asal di baar de vich ki kiya? Madam, I am audible. Yes, sir. Audible ho tusi, sir. Audible. Asal di baar de vich ki kiya? Pand jamiye, pand nimiye. Pand means woman. You are being conceived in woman. You are being given birth in woman. Pand mangiye. You are betrothed with woman. Pande manga vyaye. You are being married with woman. Pando hove dosti. You are cultivating your friendship with woman. Pando jale raye. World de vich vi jana jehda. You are to move in the world with the woman. Then pand muha. When woman dies, pand paliye. Yes, then you are making search for another woman. Pande hove bandhan. You are bound with the woman. So kya manda ki ages jamiran. The lady who has given birth to the rulers, why we are condemning that? So panda Guru Sahib, Guru Nanak chooses the term pando for woman, which literally means a vessel. And Guru Nanak Dev also rejected the prevalent Hindu view of the childbirth. Superstition se samaj de vich vi ke jadon bacche da janm hunda te 40 din jehdi a aurat jehdi a ghoron bahar nahi niklegi aur oh ghar vi pollute ho janda va idan di jehdi a bharam jehda Japan de vich vi China de vich vi te babe Nanak ne ki kiya kehnda jekar sutak manniye sab te sutak hoye gohe ate lakdi andar keeda hoye. If the notion of impurity is being linked with the birth karke jekar impurity aa gayi aa phir tan samaj de har thon te impurity aa te jehda jhoot bolda va us ton vaddi kehdi impurity aa. Acha, there is a life of womb. Assi kehne ke dung gohe de vich aa lakkad de vich womb jehde rehnde aa phir tan oh vi impure aa. Guru Nanak Dev ne agge kiha va, woman cannot be defiled for menstrual flow every month. Otherwise, a similar impurity abides in the mouth of a liar. Ek jehda jhoot bolda oh samaj de vich us ton vadda impure kaun kehnda ho sakda. Jiyo joru sirnavni aave varo var jhoothe jhootha mukh vase ninnit hoye khwar. Oh daily jhoot bolda va oh samaj de vich condemn nahi hunda te aurat nu assi condemn karde ha. Kerala de vich ik mandir aa Sabarimala da, Lord Yappa da mandir aa, kehnde menstrual stage de vich woman jehdi aa young woman utthe matha nahi tek sakdi. Eh gender discrimination aa, hor ki aa. Aur Supreme Court jehdi aa unne brush side kita eh gender discrimination, phir bhi bada rola rappa paya. Guru Nanak also explained the duty of woman. Oh kehnda nari andar soni, ohi lady jehdi beautiful aa, mastak mani pyar. ਜਿਹੜੀ ਜਿਊਲ ਆਫ ਲਵ ਦੇ ਨਾਲ ਆਪਣੇ ਸਿਰ ਮੱਥੇ ਤੇ ਜਿਹੜੀ ਰੱਖਦੀ ਆ ਉਹਦੇ ਨਾਲ ਆਪਣੇ ਹਸਬੈਂਡ ਨੂੰ ਜਿਹੜੀ ਜਿੱਤਦੀ ਆ. ਇਸ ਤੋਂ ਬਿਨਾਂ ਦੇਖਦੇ ਹਾਂ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਮਾਤਾ ਕੀਵੀ ਬਾਰੇ ਲਿਖਿਆ ਵਾ ਕਿ ਉਹ ਲੰਗਰ ਦੇ ਇੰਚਾਰਜ ਸੀ ਔਰ ਬਹੁਤ ਲੋਕਾਂ ਦੀ ਸੇਵਾ ਜਿਹੜੀ ਕਰਦੇ ਸੀ. ਐਂਡ ਦੈਟ ਆਲਸੋ ਰੇਜ ਦਾ ਸਟੇਟਸ ਆਫ ਵੂਮੈਨ. ਇਟ ਵਾਜ਼ ਅ ਪੀਸ ਆਫ ਹਰ ਸਪਲੈਂਡਰ ਪਰਸਨੈਲਿਟੀ ਟੂ ਬੀ ਆਲਵੇਜ਼ ਰੈਡੀ ਫੋਰ ਸਰਵਿਸ. ਬਲਵੰਤ ਨੇ ਜਿਹੜਾ ਲਿਖਿਆ ਵਾ ਦਰਬਾਰ ਦੇ ਵਿੱਚ ਸੀ, ਬਲਵੰਡ ਖੀਵੀ ਨੇਕ ਜਨ ਜਿਨ ਬਹੁਤੀ ਸ਼ੌ ਪਤਰਾਲੀ ਲੰਗਰ ਦੌਲਤ ਵੰਡੀਏ ਰਸ ਅੰਮ੍ਰਿਤ ਖੀਰ ਪਿਆਲੀ. ਤੇ ਅੰਮ੍ਰਿਤ ਜਿਹੜਾ ਖੀਰ ਦਾ ਵਾ ਉਹਨੂੰ ਘਿਓ ਦੇ ਨਾਲ ਮਿਕਸ ਕਰਕੇ ਜਿਹੜੀ ਲੋਕਾਂ ਨੂੰ ਦੇ ਰਹੀ ਆ ਉਹ ਵੀ ਔਰਤ ਹੀ ਆ. ਸੋ ਸ਼ੀ ਇਜ਼ ਫੌਂਡਲੀ ਰਿਮੈਂਬਰਡ ਫੋਰ ਆ ਲਿਬਰਲ ਡਾਇਰੈਕਸ਼ਨ ਆਫ ਲੰਗਰ. ਇਸ ਤੋਂ ਬਿਨਾਂ ਸਿੱਖ ਧਰਮ ਦੇ ਵਿੱਚ ਆਦਮੀ ਔਰਤ ਨੂੰ ਇੱਕੋ ਪ੍ਰਿਵਿਲੇਜ ਦਾ. ਜੇ ਅੰਮ੍ਰਿਤ ਛਕਣਾ ਆਦਮੀ ਵੀ ਛਕ ਸਕਦਾ, ਔਰਤ ਵੀ ਅੰਮ੍ਰਿਤ ਛਕ ਸਕਦੀ ਹੈ ਬਈ. ਇਟ ਇਜ਼ ਓਪਨ ਟੂ ਬੋਥ ਸੈਕਸਸ. ਔਰ ਗੁਰੂ ਨਾਨਕ ਇਨਸਿਸਟਡ ਦ ਲਾਈਫ ਆਫ ਹੋਜ਼ ਔਰ ਗਲੋਰੀਫਾਈਡ ਵੋਮਨਹੈਡ. ਔਰ ਇਸ ਤੋਂ ਬਿਨਾਂ ਅਸੀਂ ਦੇਖਦੇ ਹਾਂ ਕਿ ਗੁਰੂ ਨਾਨਕ ਨੇ ਹਮੇਸ਼ਾ ਹੀ ਕੰਪਲੀਟ ਲਾਈਫ ਜਿਹੜੀ ਆ ਘਰੇਲੂ ਲਾਈਫ ਬਤੀਤ ਕੀਤੀ ਆ ਬਾਅਦ ਦੇ ਵਿੱਚ. ਔਰ ਫਾਦਰ ਹਸਬੈਂਡ ਦੇ ਤੌਰ ਤੇ ਆਪਣੀ ਡਿਊਟੀ ਵੀ ਭਜਾਈ ਆ. ਜਿਹੜੇ ਨਾਥ ਜੋਗੀ ਸੀ ਉਹ ਜਿਹੜੇ ਸੰਸਾਰ ਨੂੰ ਛੱਡ ਕੇ ਜਿਹੜੇ ਜੰਗਲਾਂ ਦੇ ਵਿੱਚ ਬੈਠੇ ਸੀ ਔਰ ਉਹ ਕਹਿੰਦੇ ਸੀ ਵੂਮਨ ਸਟੰਬਲਿੰਗ ਬਲੌਕ ਆ, ਇਹਨਾਂ ਅਟੇਨਮੈਂਟ ਆਫ ਡਿਲੀਵਰੈਂਸ ਨਹੀਂ ਹੋ ਸਕਦੀ.
So renunciation of cult, jada si, jado. Sir, unmute kar lo apne apne, sir, please. Unmute kar. सर अनम्यूट कर लो प्लीज अपने आप को. सर सर प्लीज अनम्यूट कर लो जी. डॉक्टर डॉक्टर हो गए हो जी. डॉक्टर तरमजीत सिंह प्लीज अपने आप को अनम्यूट कर लो. जनी जड़ी औरत नु मनिया और मैरिड मैरिड लाइफ नु जड़ी आ उनु बढ़िया मनिया गया वा पर प्रॉपर वे दे विच उदी लीडिंग होनी चाहिए आ. रिप्रेसिव एंड रिग्रेसिंग एटीट्यूड ऑफ द योगी टुवर्ड्स अदर एस्पेक्ट्स ऑफ लाइफ वाज सीवियरली क्रिटिसाइज्ड बाय गुरु नानक. जोगियां नाल गल्लां होईयां भी गुरु साहब दियां समेर पर्वत ते होईयां चल बटाले जिहड़ी गल्ल सर अनम्यूट कर लो प्लीज. कर लो जी थोड़ा सर बार बार लग रहा है. डॉक्टर डॉक्टर तरमजीत सिंह जी प्लीज अनम्यूट कर लो. डॉक्टर साहब अनम्यूट कर लो प्लीज. डॉक्टर तरमजीत सिंह ना चोगियां नु कीता कि जे तुसी इस्त्री नु डिनाउंस करदे आ फिर जदों खाना मंगण जाने आ किसी दे घर उदो इसत्री थोनू खैर पाती है उदो क्यों तो इसत्री के हथों जेड़े लें और जेड़ा दूजे की इसत्री वाल देखता उन्होंने भी गुरु नानक देव ने जो कंडेम जरा किया कर की नार त्यागे अंधा वन हू इज नॉट मेकिंग केयर फॉर हिज वाइफ ही इज ब्लाइंड एंड फूल पर नारी सो काले तंदा हू इज लुकिंग आफ्टर द नारी ऑफ एनदर परसन. तो इन नर्शल आप कह सकते हैं कि बाबे नानक ने इसत्री बराबर का दर्जा देने की कोशिश की ज गुरबाणी के इसत्री बराबर का दर्जा दिता गया. बाई एंड लार्ज आप कह सकते हैं वैदक अर्ली वैदक पीरियड इसत्री हाले ठीक सी लेकिन बाद लेटर वैदक पीरियड पोजिशन डोल ड्रम्स से अप्स एंड डाउन उदे आते स्टेटस के बाकी जेडे सोसायटिया के उदे विच जिहड़ा असली स्टेटस जिहड़ा वा वूमेन नूं जिहड़ा नहीं दिता गया ते गुरु नानक देव ने सिख धर्म दे विच वूमेन नूं असली स्टेटस जिहड़ा दिता गया वा. और इस तों बिना असीं जिहड़ा कह सकते हैं कि इसत्री जिहड़ी आ देखो धर्म कोई माड़ा नहीं हैगा हर धर्म दे विच इसत्री नूं पवित्र कहण दी कोशिश कीती आ. जिहड़े अगले बंदे आए हर धर्म ने इज्जत दित्ती इसत्री नूं जिहड़े अगले मोहरले आंदे आ बंदे जो पादरी आ गया जो कोई आ गया कोई भी आ गया उन्हें जी प्रॉब्लम क्रिएट की जिदा इस्लाम के स्त्री वधिया किया गया वा लेकिन वो जरा उमर सी खलीफा खलीफे ने बंदिश जी औरत के उ जी लगाती गई. इस तो बिना गुरु साहब का मैसेज दैट कैन बी दैट कैन नॉट बी ब्लॉक्ड इन द कोरीडोर सबका संधु और पंजाब. बिल्कुल जिदा मैडम उन्होंने पहला जी गल कही कि जी जगत गुरु बाबा नानक का जगत का गुरु से और जगत गुरु के नाम से जी थोड़ी यूनिवर्सिटी बनी मुबारकबाद के हकबाद. तो बाबा नानक जो मक्के गया तो मक्के उन्होंने ऑनर हाजी के नाम न दिता गया बहुत बड़ा इस्लाम के जरा हाजी का जरा ऑनर आ. सो इस तो बिना असं कह सकते हाँ बाकी गुरुआ ने भी वूमेन द स्टेटस उपर लिया की कोशिश जी की गुरु नानक साहब की जी कंपोजिशन आ मिडल एज लिटरेचर यूनीक प्लेस आ. और इस तो बिना असं देखते हाँ पैट्रीआर्कल सोसायटी के वूमेन से ओप्रेशन होया वा लेकिन अज की डेट के लॉ प्रोटेक्टिव एजेंसीज बड़िया वा जी वूमेन इक्वलिटी दे दिया वा टेक्नोलॉजी एडवांसमेंट आ लिटरेसी है और सैल्फ कॉन्फिडेंस आ वूमेन के जागृति आ गई आ वूमेन इकनोमिकल तौर पर पावर आ गई आ फाइनैशियल इंडिपेंडेंस इर्त की हो गई आ और वो सोशल लड़ाई कर सकती आ. तो इस करके औरत की समाज के इज्जत और जी असी कह सकते परसनैलिटी दिन दर अगे तो अगे जी वधिया जी हो रही है पर अजे भी जी जी बैकवर्ड क्लासेस ऑफ सोसायटी आ दे कंटिन्यू बी अप्रैस्ड विदाउट एनी होप ऑफ रिडेम्पशन. अच्छा नंबर बधी जाता वा जिदा पापूलेशन बधी जाती है उस तरह जोड़ा नंबर जोड़ा वा इन्हों का जोड़ा बधी जाता वा इलिटरेसी का भी नंबर जोड़ा बढ़ रहा वा
ਅਸੀਂ ਦੇਖਦੇ ਹਾਂ ਲੀਗਲ ਪ੍ਰੋਟੈਕਸ਼ਨ ਦਿੱਤੀ ਆ ਡੋਮੈਸਟਿਕ ਵਾਇਲੈਂਸ ਜਿਹੜੀ ਹੁੰਦੀ ਆ ਤੇ ਉਹਦੇ ਚ ਟਾਰਗੇਟ ਆ ਨਾ ਵੂਮੈਨ ਸਿਵਲਾਈਜ਼ਡ ਸੁਸਾਇਟੀ ਦੇ ਵਿੱਚ ਸਾਨੂੰ ਸਾਰੇ ਲੋਕਾਂ ਨੂੰ ਇਹ ਸੋਚਣਾ ਚਾਹੀਦਾ ਕਿ ਵੂਮੈਨ ਦੀ ਬੈਟਰਮੈਂਟ ਕਿੱਦਾਂ ਹੋਵੇ ਇੰਪਾਵਰਮੈਂਟ ਵੂਮੈਨ ਦੀ ਜਿਹੜੀ ਕਿਸ ਤਰ੍ਹਾਂ ਹੋਵੇ ਅਸੀਂ ਕਹਿੰਦੇ ਜੀ ਸ਼ੀ ਇਜ਼ ਇਨ ਹੋਵਰਿੰਗ ਇਨ ਇਸ ਟ੍ਰਾਂਸੀਜਨ ਸਟੇਜ ਇਹ ਟ੍ਰਾਂਸੀਜਨ ਸਟੇਜ ਕਿੰਨਾ ਚਿਰ ਚੱਲੇਗੀ ਇਨਸਾਨ ਤਾਂ ਸਪੇਸ ਤੇ ਜਿਹੜਾ ਪਹੁੰਚ ਚੁੱਕਾ ਵਾ ਔਰ ਇੱਕ ਪਾਸੇ ਔਰਤ ਨੂੰ ਵੱਡੀਆਂ ਵੱਡੀਆਂ ਪੋਸਟਾਂ ਤੇ ਔਰਤ ਪ੍ਰਧਾਨ ਮੰਤਰੀ ਬਣ ਗਈ ਇਜ਼ਰਾਈਲ ਚ ਪ੍ਰਧਾਨ ਮੰਤਰੀ ਬਣੀ ਇੰਡੀਆ ਚ ਬਣੀ ਜਰਮਨ ਦੇ ਵਿੱਚ ਜਿਹੜੀ ਟੋਪ ਪੋਜੀਸ਼ਨ ਤੇ ਗਈ ਹੈ ਸਾਡੀਆਂ ਯੂਨੀਵਰਸਿਟੀਆਂ ਚ ਟੋਪ ਪੋਜੀਸ਼ਨ ਦੇ ਵਿੱਚ ਆ ਔਰ ਇਸ ਤੋਂ ਬਿਨਾਂ ਬੈਂਕਾਂ ਦੇ ਵਿੱਚ ਟੋਪ ਚੇਅਰਮੈਨ ਤੱਕ ਜਿਹੜੀ ਇਸਤਰੀ ਪਹੁੰਚੀ ਆ ਰੀਸੈਂਟਲੀ ਅਜੇ ਕੱਲ ਪਰਸੋਂ ਜੇ ਨੈਸ਼ਨਲ ਅਕੈਡਮੀ ਜਿਹੜੀ ਦੇ ਵਿੱਚ ਫੰਕਸ਼ਨ ਹੋਇਆ ਜਿਹੜਾ ਪਾਸ ਆਊਟ ਹੋਈ ਆ ਆਈ ਪੀ ਐਸ ਅਫਸਰ ਦੀ ਪੰਜਾਬ ਦੀ ਲੜਕੀ ਆਲੂ ਵਾਲੀਆ ਜਿਹੜੀ ਲੀਡ ਉਹਨਾਂ ਨੂੰ ਕਰ ਰਹੀ ਸੀ 33% ਰਿਜ਼ਰਵੇਸ਼ਨ ਦੀ ਗੱਲ ਕਰ ਰਹੇ ਹਾਂ ਜ਼ਿਲ੍ਹਿਆਂ ਦੇ ਵਿੱਚ ਡੀ ਸੀ ਔਰਤਾਂ ਵਾ ਚੀਫ ਸੈਕਟਰੀ ਔਰਤਾਂ ਲੇਕਿਨ ਜਿਹੜਾ ਇਹ ਸਾਰੇ ਜਿਹੜੇ ਆ ਨਾ ਪੂਰ ਸੈਕਸ਼ਨ ਦੇ ਵਿੱਚੋਂ ਨਹੀਂ ਹੈਗੇ ਔਰ ਇਸ ਕਰਕੇ ਅਸੀਂ ਅਜੇ ਕਹਿ ਸਕਦੇ ਹਾਂ ਮਸਕੂਲਰ ਬਰੂਟੈਲਿਟੀ ਅਜੇ ਵੀ ਹੈਗੀ ਆ ਤੁਸੀਂ ਦੇਖੋ ਜੇ ਤੁਸੀਂ ਗਰੀਬਾਂ ਦੇ ਘਰ ਦੇਖੇ ਉੱਥੇ ਖਾਸ ਕਰਕੇ ਜਿਹੜੀ ਮਸਕੂਲਰ ਬਰੂਟੈਲਿਟੀ ਜਿਹੜੀ ਹੈਗੀ ਆ ਸੋਸ਼ਲ ਸਟੇਟਸ ਇਨ ਦਾ ਰਿਲੀਜੀਅਸ ਕਸਟਮਸ ਜਿਹੜੀ ਡੈਨੀਗ੍ਰੇਟ ਹੁੰਦਾ ਉਹ ਸੋਸ਼ਲ ਸਟੇਟਸ ਜਿਹੜਾ ਸੋਸ਼ਲ ਚੇਂਜ ਅਜੇ ਵੀ ਜਿਹੜੀ ਪਰਸੈਪਟੀਬਲ ਜਿਹੜੀ ਨਹੀਂ ਹੈਗੀ ਅੱਛਾ ਅਸੀਂ ਕਹਿੰਦੇ ਹਾਂ ਪੈਟਰੀਆਰਕਲ ਸੋਸਾਇਟੀ ਦੇ ਵਿੱਚ ਜਿਹੜੀ ਵੂਮੈਨ ਨੂੰ ਬੜੀ ਤਕਲੀਫ ਜਿਹੜੀ ਦਿੱਤੀ ਗਈ ਆ ਪਰ ਗੁਰੂ ਨਾਨਕ ਸਾਹਿਬ ਦੀ ਬਾਣੀ ਐਸੀ ਆ ਜਿੱਥੇ ਸਾਨੂੰ ਆਸ ਦੀ ਕਿਰਨ ਦਿੱਤੀ ਆ ਔਰ ਵੂਮੈਨ ਇੱਕ ਸਾਡੀ ਸੋਸਾਇਟੀ ਦੇ ਸੁਪਰ ਸਟਰਕਚਰ ਦਾ ਅਡੋਰੇਬਲ ਪਾਰਟ ਆ ਅੱਜ ਵੂਮੈਨ ਕਾਫੀ ਅੱਗੇ ਆ ਗਈ ਆ 2019 ਦੀਆਂ ਇਲੈਕਸ਼ਨ ਹੋਈਆਂ 542 ਐਮ ਪੀ ਦੇ ਵਿੱਚੋਂ ਸਾਡੀ ਲੋਕ ਸਭਾ ਦੇ ਵਿੱਚ 78 ਵੂਮੈਨ ਆ 78 ਵੂਮੈਨ ਮੀਨਸ 14% ਵੂਮੈਨ ਆ ਜਿਹੜੀਆਂ 1952 ਚ ਪਹਿਲੀ ਵਾਰੀ ਇੰਨੀਆਂ ਵੂਮੈਨ ਜਿਹੜੀਆਂ ਜਿੱਤ ਕੇ ਆਈਆਂ ਪਰ ਇੱਕ ਜ਼ਰੂਰ ਸਾਨੂੰ ਮੰਨਣੀ ਚਾਹੀਦਾ ਦੇ ਬਿਲੋਂਗ ਟੂ ਦਾ ਅਪਰ ਕਲਾਸ ਔਰ ਅਰਬਨ ਲੋਅਰ ਮਿਡਲ ਕਲਾਸ ਰੂਰਲ ਵੂਮੈਨ ਅਜੇ ਵੀ ਜਿਹੜੀ ਪਿੱਛੇ ਆ ਸਾਨੂੰ ਸਾਰੀ ਕੋਸ਼ਿਸ਼ ਕਰਨੀ ਚਾਹੀਦੀ ਆ ਕਿ ਸਮਾਜ ਦੇ ਵਿੱਚ ਔਰਤ ਨੂੰ ਪੈਰਿਟੀ ਜਿਹੜੀ ਮਿਲੇ ਵੂਮੈਨ ਇਲੈਕਟ੍ਰੋਨਿਕ ਮੀਡੀਆ ਚ ਆ ਗਈ ਆ ਪ੍ਰਿੰਟ ਮੀਡੀਆ ਦੇ ਵਿੱਚ ਆ ਗਈ ਆ ਇਹਦੇ ਨਾਲ ਜਿਹੜੀ ਮਸਕੂਲਰ ਬਰੂਟੈਲਿਟੀ ਆ ਨਾ ਉਹ ਖਤਮ ਹੋਣ ਦੇ ਚਾਂਸ ਬਹੁਤ ਸਾਡੇ ਸਾਹਮਣੇ ਆਏ ਆ ਔਰਥੋਡੋਕਸ ਸੋਸਾਇਟੀ ਜਿਹੜੀ ਆ ਉਹਦੇ ਕਲਚਰ ਜਿਹੜੇ ਆ ਇਹਦੇ ਨਾਲ ਉਹਦੇ ਵਿੱਚੋਂ ਔਰਤ ਲਿਬਰੇਟ ਜਿਹੜੀ ਹੋ ਰਹੀ ਹੈ ਅਜੇ ਵੀ ਸਾਨੂੰ ਲੌਂਗ ਵੇ ਜਿਹੜਾ ਜਾਣਾ ਪਏਗਾ ਸੋ ਬਾਬੇ ਨਾਨਕ ਦੀ ਸਿੱਖਿਆ ਦੇ ਨਾਲ ਔਰਤ ਸਮਾਜ ਦੇ ਵਿੱਚ ਹਮੇਸ਼ਾ ਹੀ ਉੱਪਰ ਆਏਗੀ ਬੁਰਾਈ ਦਾ ਪਤਾ ਨਹੀਂ ਲੱਗਦਾ ਬਿਲਕੁਲ ਸਹੀ ਕਿਹਾ ਗੁਰੂ ਨਾਨਕ ਦੇਵ ਜੀ ਨੇ ਜੋ ਗੁਰਬਾਣੀ ਦੇ ਵਿੱਚ ਔਰਤਾਂ ਦੇ ਲਈ ਮਤਲਬ ਜੋ ਜਗ੍ਹਾ ਦਿੱਤੀ ਆ ਜੋ ਥਾਂ ਦਿੱਤੀ ਆ ਉਹ ਵਾਕਈ ਕਾਬਲੇ ਤਾਰੀਫ ਆ ਮੈਨੂੰ ਲੱਗਦਾ ਅੱਜ ਵੀ ਜੇ ਅਸੀਂ ਕੁਛ ਵੀ ਨਾ ਕਰਕੇ ਜੇ ਬਾਬੇ ਨਾਨਕ ਦੀ ਬਾਣੀ ਦੇ ਅਕੋਰਡਿੰਗ ਹੀ ਇਹਨਾਂ ਚੀਜ਼ਾਂ ਦੀ ਇੰਪਲੀਮੈਂਟੇਸ਼ਨ ਕਰ ਆਈ ਥਿੰਕ ਮੈਮ ਲੀਵ ਕਰ ਗਏ ਨਹੀਂ ਮੈਂ ਤਾਂ ਹੈਗਾ ਸਰ ਤੁਸੀਂ ਮੈਮ ਲੀਵ ਕਰ ਗਏ ਡਾਕਟਰ ਹਾਂ ਨਹੀਂ ਨਹੀਂ ਸਰ ਸਰ ਬਿਲਕੁਲ ਮਤਲਬ ਸਹੀ ਤਰੀਕੇ ਦੇ ਨਾਲ ਸਰ ਨੇ ਐਕਸਪਲੇਨ ਕੀਤਾ ਅਸੀਂ ਜਦੋਂ ਗੱਲ ਕਰਦੇ ਹਾਂ ਸਾਡੇ ਸਿੱਖ ਧਰਮ ਦੇ ਵਿੱਚ ਬਹੁਤ ਜ਼ਿਆਦਾ ਜਿਹੜੀਆਂ ਔਰਤਾਂ ਨੇ ਉਹਨਾਂ ਦਾ ਜਿਹੜਾ ਕੰਟਰੀਬਿਊਸ਼ਨ ਆ ਉਹ ਅਸੀਂ ਦੇਖ ਸਕਦੇ ਹਾਂ ਜਿਵੇਂ ਕਹਿੰਦੇ ਨੇ ਗੁਰੂ ਨਾਨਕ ਸਾਹਿਬ ਦੇ ਜਿਹੜੇ ਪਹਿਲੇ ਸਿੱਖ ਸੀ ਉਹ ਬੇਬੇ ਨਾਨਕੀ ਸੀ ਹੈਲੋ ਸਰ ਮੈਂ ਆਡੀਬਲ ਹਾਂ ਜੀ ਹਾਂਜੀ ਹਾਂਜੀ ਸਰ ਉਹ ਕਹਿੰਦੇ ਨੇ ਵੀ ਬੇਬੇ ਨਾਨਕੀ ਜਿਹੜੇ ਬਾਬਾ ਨਾਨਕ ਦੇ ਭੈਣ ਸੀ ਉਹ ਉਹਨਾਂ ਦੇ ਪਹਿਲੇ ਸਿੱਖ ਸੀ ਤਾਂ ਪਹਿਲੀ ਔਰਤ ਸਿੱਖ ਮਤਲਬ ਬੇਬੇ ਨਾਨਕੀ ਸੀ ਤਾਂ ਉਸ ਤੋਂ ਬਾਅਦ ਵੀ ਜਿਵੇਂ ਮਾਤਾ ਖੀਵੀ ਜੀ ਬੀਬੀ ਭਾਨੀ ਜੀ ਮਾਤਾ ਗੁਜਰੀ ਜੀ ਮਾਤਾ ਸਾਹਿਬ ਦੇਵਾ ਮਤਲਬ ਬਹੁਤ ਹੀ ਲੰਬੀ ਲਿਸਟ ਹੈ ਇਹ ਸਿਰਫ ਤਾਂ ਕਰਕੇ ਪੋਸੀਬਲ ਹੋਇਆ ਜੋ ਗੁਰੂ ਨਾਨਕ ਸਾਹਿਬ ਦਾ ਜੋ ਇੰਨਾ ਮਤਲਬ ਵਾਈਡਰ ਉਹ ਵਿਜ਼ਨ ਲੈ ਕੇ ਚੱਲੇ ਸੀ
ਸੁਖਪਾਲ ਮੈਮ ਅਨਮਿਊਟ ਕਰ ਲਓ ਆਪਣੇ ਆਪ ਨੂੰ ਤੁਸੀਂ ਹਾਂਜੀ ਹਾਂਜੀ ਸਰ ਮਾਈਕ ਦੀ ਲੜਾਈ ਚ ਜਾ ਰਹੀ ਆ ਵਿੱਚ ਉਹਨਾਂ ਦਾ ਕਪੜਾ ਗੁਰੂ ਸਾਹਿਬ ਦੀ ਬਾਣੀ ਤੋਂ ਹੀ ਉਹਨਾਂ ਨੂੰ ਮਿਲਿਆ ਤਾਂ ਹੀ ਉਹ ਕੰਟੀਨਿਊ ਕਰ ਪਾਏ ਨੇ ਤਾਂ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਸਰ ਨੇ ਸਾਨੂੰ ਐਕਸਪਲੇਨ ਕੀਤਾ ਵੀ ਬਾਬੇ ਨਾਨਕ ਦਾ ਕੰਟਰੀਬਿਊਸ਼ਨ ਕੀ ਆ ਜਿਹਨੂੰ ਅਸੀਂ ਕੰਪੈਰੇਟਿਵ ਅਨਾਲਿਸਿਸ ਦੇ ਵਿੱਚ ਬੈਟਰ ਅੰਡਰਸਟੈਂਡ ਕਰ ਪਾਏ ਸੋ ਹੁਣ ਮੈਂ ਸਰਦਾਰ ਚਰਨਜੀਤ ਸਿੰਘ ਜੀ ਨੂੰ ਬੇਨਤੀ ਕਰਦੀ ਹਾਂ ਕਿ ਉਹ ਆਏ ਹੋਏ ਮਹਿਮਾਨਾਂ ਦਾ ਸੁਣ ਰਹੇ ਸਰੋਤਿਆਂ ਦਾ ਤੇ ਸਾਡੇ ਅੱਜ ਦੇ ਮੁੱਖ ਵਕਤਾ ਡਾਕਟਰ ਧਰਮਜੀਤ ਸਿੰਘ ਜੀ ਦਾ ਅਫੀਸ਼ੀਅਲੀ ਰਸਮੀ ਤੌਰ ਤੇ ਧੰਨਵਾਦ ਕਰਨ ਸਰਦਾਰ ਚਰਨਜੀਤ ਸਿੰਘ ਜੀ ਧੰਨਵਾਦ ਡਾਕਟਰ ਸੁਖਪਾਲ ਕੌਰ ਮੈਡਮ ਜੀ ਮੈਨੂੰ ਅੱਜ ਦੇ ਸ਼ੁਭ ਅਵਸਰ ਤੇ ਧੰਨਵਾਦੀ ਸ਼ਬਦ ਬੋਲਣ ਦਾ ਮੌਕਾ ਦੇਣ ਲਈ ਮੇਰੇ ਵੱਲੋਂ ਆਪ ਸਭ ਨੂੰ ਸਤਿਕਾਰ ਭਰੀ ਸਤਿ ਸ੍ਰੀ ਅਕਾਲ ਜੀ ਮੈਂ ਅੱਜ ਦੇ ਇਸ ਲੈਕਚਰ ਦੇ ਪ੍ਰਮੁੱਖ ਵਕਤਾ ਡਾਕਟਰ ਧਰਮਜੀਤ ਸਿੰਘ ਪਰਮਾਰ ਵਾਈਸ ਚਾਂਸਲਰ ਸੰਤ ਬਾਬਾ ਭਾਗ ਸਿੰਘ ਯੂਨੀਵਰਸਿਟੀ ਦਾ ਹਾਰਦਿਕ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਸਾਨੂੰ ਗੁਰੂ ਨਾਨਕ ਦੇਵ ਜੀ ਦੇ ਆਗਮਨ ਤੋਂ ਪਹਿਲਾਂ ਵੱਖ ਵੱਖ ਸਮੇਂ ਦੌਰਾਨ ਵੱਖ ਵੱਖ ਧਰਮਾਂ ਦੇ ਧਰਮ ਗ੍ਰੰਥ ਜਾਂ ਉਹਨਾਂ ਦੀਆਂ ਧਾਰਮਿਕ ਪੁਸਤਕਾਂ ਵਿੱਚ ਔਰਤ ਦੀ ਸਥਿਤੀ ਤੇ ਚਾਨਣਾ ਪਾਇਆ ਤੇ ਸਾਨੂੰ ਦੱਸਿਆ ਕਿ ਗੁਰੂ ਨਾਨਕ ਦੇਵ ਜੀ ਤੋਂ ਬਾਅਦ ਕਿਵੇਂ ਜਿਹੜੀ ਔਰਤ ਦੀ ਸਥਿਤੀ ਸੀਗੀ ਉਹ ਦਿਨ ਪਰ ਦਿਨ ਬਦਲਦੀ ਗਈ ਉਹਨਾਂ ਨੇ ਉਹਨਾਂ ਕਿਤਾਬਾਂ ਦਾ ਖੰਡਨ ਕੀਤਾ ਉਹਨਾਂ ਕੁਰੀਤੀਆਂ ਦਾ ਖੰਡਨ ਕੀਤਾ ਤੇ ਅੱਜ ਅਸੀਂ ਦੇਖ ਸਕਦੇ ਹਾਂ ਕਿ ਔਰਤ ਦੀ ਸਥਿਤੀ ਦੇ ਉੱਤੇ ਉਸ ਟਾਈਮ ਦੇ ਉੱਤੇ ਗੁਰੂ ਨਾਨਕ ਦੇਵ ਜੀ ਵੱਲੋਂ ਚਲਾਈ ਮੁਹਿੰਮ ਜਿਹੜੀ ਹੈਗੀ ਹੈ ਉਸਦਾ ਇੰਪੈਕਟ ਨਜ਼ਰ ਆਉਂਦਾ ਹੈ ਮੈਂ VC ਸਾਹਿਬ ਰਜਿਸਟਰਾਰ ਸਾਹਿਬ ਸਾਰੇ ਅਫਸਰ ਸਾਹਿਬਾਨ ਫੈਕਲਟੀ ਮੈਂਬਰ ਸਟਾਫ ਮੈਂਬਰ ਅਤੇ ਬਾਕੀ ਸਾਰੇ ਆਨਲਾਈਨ ਜੁੜੇ ਹੋਏ ਸਰੋਤਿਆਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਾਂਜੀ ਥੈਂਕ ਯੂ ਐਵਰੀਵਨ ਤੁਸੀਂ ਸਾਡੇ ਨਾਲ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਲੈਕਚਰ ਸੁਣਿਆ ਤੇ ਬਹੁਤ ਹੀ ਗਿਆਨਬੱਧ ਜਿਹੜੀਆਂ ਗੱਲਾਂ ਨੇ ਸਾਨੂੰ ਸੁਣਨ ਨੂੰ ਮਿਲੀਆਂ ਤੇ ਮੈਂ ਤੁਹਾਨੂੰ ਸਾਰਿਆਂ ਨੂੰ ਰਿਕੁਐਸਟ ਕਰਦੀ ਹਾਂ ਵੀ ਕੱਲ ਵੀ ਬਿਲਕੁਲ ਇਸੇ ਟਾਈਮ ਅਸੀਂ ਨਵੇਂ ਲੈਕਚਰ ਦੇ ਨਾਲ ਇਸ ਪ੍ਰੋਗਰਾਮ ਦੇ ਵਿੱਚ ਸ਼ਾਮਿਲ ਚੌਥਾ ਵਿਖਿਆਨ ਹੈ ਕੱਲ ਨੂੰ 12 ਵਜੇ ਸਟਾਰਟ ਕੀਤਾ ਜਾਵੇਗਾ ਤੇ ਬਾਕੀ ਸਾਰਿਆਂ ਦਾ ਬਹੁਤ ਹੀ ਵਧੀਆ ਤਰੀਕੇ ਨਾਲ ਪੀਸਫੁਲ ਵੇ ਦੇ ਨਾਲ ਸਾਡਾ ਸਾਥ ਦੇਣ ਦੇ ਲਈ ਬਹੁਤ ਬਹੁਤ ਧੰਨਵਾਦ ਥੈਂਕ ਯੂ ਐਵਰੀ ਥੈਂਕ ਯੂ ਮੈਡਮ ਥੈਂਕ ਯੂ ਥੈਂਕ ਯੂ